बिस्मिल्लाहिर्रहमानिर्रहीम। इस वक्त जी हम उस्ताद मलिक मुंतज़र मेहंदी साहब की छत पर मौजूद हैं और आज उनके पुत्रों का आपको शौक करवाते हैं। उस्ताद मलिक मुबशर साहब, उस्ताद मलिक मुंतज़र मेहंदी साहब, उस्ताद तुराब अदर साहब, उस्ताद इजाज़ साहब, उस्ताद बाहा साहब, उस्ताद कासिम साहब और शहबाज साहब। बिस्मिल्लाहिर्रहमानिर्रहीम। दोस्तों, जैसे कि कल भी हमने बताया था, सुबह भी स्टेटस अपलोड किया था कि मौजूद हैं जी लाहौर में, और आज हम मौजूद हैं उस्ताद मुंतज़र मेहंदी साहब की छत के ऊपर। सर्दियों के ठंडे ठंडे दिन हैं और उसमें कुछ गर्म गर्म बातों का इरादा है कुछ अच्छा सा शौक का इरादा है कि आपको एक अच्छा सा शौक दिखाएं। जैसे मैंने कल बताया था कि लोगों को बेहद इसरार के ऊपर एक दफा फिर यही कहते थे कि जी आप लोग सिर्फ कोई फंक्शन वगैरह पे नजर आते हैं, कोई शौक वगैरह नहीं। तो शौक के सिलसिले को रिवाइव किया है बड़े अरसे के बाद, तो इंशाल्लाह कोशिश यही है कि आपको कुछ अच्छे शौक दिखाएं। तो आज हम मौजूद हैं, मैंने आपको बताया, अपने प्यारे भाई उस्ताद मलिक मुंतज़र मेहंदी साहब की तरफ, उन्हीं की तरफ चलते हैं। और साथ मौजूद हैं उस्ताद एजाज खान साहब, और इनसे गपशप भी करते हैं, इनसे शौक भी करेंगे और एक अच्छा सा शौक दिखाएंगे भी आपको। भाई साहब की हाल चाल ने खैर मेर सारी थोड़ी जी गप शप भी लानी है। धुप तो निकल आई है, लग रहा लोग भी गर्म हो जाए क्यों लोग ने की कर दिता है मैं कह रहा हूं शाजी के धुप लगी है ते लोकां नूं गर्म होना चाहिए। क्यों बहुत ठंडे ने? क्यों ओ आंदे ने तेरे उन्हें तेरी दौलत ने तेरे आपों को छुपा रखा है। तेरे ही दौलत ने तेरे आपों को छुपा रखा है जी। बुजदली ने शराफत का सहारा ले रखा है। अच्छा। और लोगों ने हमसे बाजी ना लगाने का डोंग रचा रखा है। नहीं दिस तो माशाल्लाह बड़े अच्छे गाते रात शेर याद कर दे रहे हो। शेर याद कर दे रहे नहीं, नहीं, नहीं मेरे ख्याल मुंतज़र तो एक अपनी पहचान है, शनाख्त है, एक बड़ा अच्छा शौक, बेहतरीन शौक करने दौड़ता है। शौक तो होना चाहिए, तो लोग तो जरूरत होनी चाहिए, हिम्मत होनी चाहिए बंदे च ना बाजी लान दी। ते अल्लाह माफ करे, इज्जत जिला तो पाक परवरदिगार दे हाथे, इज्जत अल्लाह पाने देने, जिन्हें अच्छे उड़ाने उन्होंने जितना है। ते कई लोगों की ख्वाहिश है कि कोई इन्हां ना बाजी ना कोई डाए, इन्हां ना बाजी ना कोई डाए। अच्छा, वो क्यों? जो डर तो ना बंदा डर तो ही करता ना, जो किसी अच्छे उठते हो ना तो बंदे फिर कोई भी है, इमरान खान कर लो या कोई बंदा है पॉपुलर है, उनके खिलाफ हो खिलाफ ही लोग आना है। जिन्हें अच्छे उठते हो अक्सर उनके कीड़े काटते ने बंदे। बिलकुल। तो यही कोई अल्लाह माफी दे जेड़े लोग कई पिछो बैग बैड करते ने, मुहाफत करते ने, पिछो गल्लां करते ने जी, उस्ताद जी गल बताऊं की है।
शौक ते है मोहब्बत दा ना, प्यार दा ना, ते दलेरी दा ना। हां जी उस पता तो उस दिन चलना है किने जितना है किने हारना। हां जी नसीबा दा जी, उस तो पहले किसी नु कोई नहीं पता, ठीक है ना। ते केदे यानी जिने अच्छी तैयारी करनी है, अच्छी मेहनत करनी है। ते कहण दा मकसद है थोड़ा एक नाम और पहचान है। थोड़ी छत ते कदी कोई ऐसी नहीं सुनी के कोई खुदा ना खासा कोई कंप्लेंट या कोई ऐसी चीज। एक बेहतरीन लाहौर जो होगा थोड़ा शौक ते धड़ले नाल होना चाहिए। शायद लोगों नु मेरी मैं उन्होंने मंडी भगवान नु कहा मंडी राबता कीता है तीन मरबे दे ते गाजरां दा नहीं हुंदा दिल नु ताकत दिंदा ओ मंगवाए ने। अच्छा ते मैं कहा यार बंदियां नु खो खो शायद अल्लाह करे उन्हें दिल ताकत आवे ते थोड़ा जिहा ना उबाला खावे। असीं वी शायद इस गल नु असीं इस गल नु कहंदे ना कि इस छत कोलों किसी ने कोई लैणा होए या कोई बेईमानी साबित कीती होए जो कोई कोई जितिया ना जांदा होए ते कोई ने 50 बहाने ने। अच्छा असि लोगों को हरे भी होवांगे जिते, लेकिन हुण एक चीज हैगी है कि बाजी ना डाणी होए ते 50 बहाने ने कि जी मैं इस करके नहीं बाजा कोई किसी ने कोई बकाया लैणा छत ओह बेईमानी साबित कीती है। शायद मेरी रिश्तेदारी बड़ी ज्यादा है। अच्छा आ रिश्तेदारी बोल जाओ जी मेरा बाजी नहीं लानी मैं जी मेरा तलक बड़ा जी मेरा प्यार बड़ा जी। नहीं इच की तलक है शौक शौक अपनी जगह। शाही गल हार जी तो कुदरत मैं अगे भी कह अल्लाह पा दे हाथे जिन्हें मेहनत करनी उन्हें जितना है ते बाजी दलेर लानी चाहिए। साडा ही तुहानू अगे भी कहा मैं बाहर दरवाजा कभी खोल नहीं बंद नहीं किया तला नहीं लगा उन्होंने। अच्छा मुलक भावे बाजी ला लवे। अच्छा खुले छे जरा मर्जी बाजी उड़ा लवे अभी तो किन्नी दफा कहा है ते ये लाजमी नहीं कि बंदे ने जितना ही है। हार पहले जित बाद बिलकुल इसे तरह ही है बिलकुल 100% गल इसे तरह ही। पर कहने का मकसद है जनाब मलिक साहब तुसी की कहोगे कोई डर है कोई खौफ है या देखो सीधे लफ्जा च बंदे नु गल करनी चाहिदी है। हुण तो सिर्फ लोगों नु डर है कि यार इन्हें कोई जितया तो जाना कोई नहीं ठीक है ते बाजी की लानी या सारे लाहौर दा सारे शहर दा शौक होंदा है कबूतर दे शौक ही रखे ने ना ते बस वेखना हर टाइम ये नहीं होना चाहिए कि मैं जित आले पै मैं इहदे नाल लावां मैं जित जाऊंगा किसे वेले बंदे नू प्लेयर नाल भी खेडना पै जांदा। ਨਹੀਂ ਜੀ ਮੈਂ ਤੁਹਾਡੀ ਗੱਲ ਅਸੀਂ ਸ਼ਾਹੀ ਉਦੋਂ ਜੋ ਖਿਲਾੜੀ ਨਾਲ ਖੇਲ ਕੇ ਇਨਸਾਨ ਖਿਲਾੜੀ ਬਣ ਗਿਆ ਅਸੀਂ ਨਵੇਂ ਰੱਖਿਆ ਸੀ ਵੱਡੇ ਸਾਡੀ ਕੋਸ਼ਿਸ਼ ਜਿੰਨੇ ਜ਼ਿਆਦਾ ਉੱਡਦੇ ਉਹਨਾਂ ਨੂੰ ਲਾਈਏ ਬਾਜ਼ੀ ਸਾਡੀ ਤਾਂ ਜੋ ਸਟਾਰਟ ਇੱਥੇ ਦੁਬਾਰਾ ਰੱਖੇ ਨੇ ਸਾਡੀ ਤਾਂ ਖੁਆਇਸ਼ ਹੀ ਹੁੰਦੀ ਹੈ ਜਿੰਨੇ ਜ਼ਿਆਦਾ ਉੱਡਣ ਉਹਦੇ ਨਾਲ ਬਾਜ਼ੀ ਲੱਗੇ ਸਾਡੀ ਸਾਡੀ ਤਾਂ ਖੁਆਇਸ਼ ਹੀ ਹੈ ਵੇ ਕਿ ਜਿੰਨੇ ਜ਼ਿਆਦਾ ਉੱਡਣ ਉਹਦੇ ਨਾਲ ਬਾਜ਼ੀ ਉਡਾਣੀ ਹੈ। ਤੇ ਤੁਹਾਡੇ ਵੱਲੋਂ ਤਾਂ ਓਪਨ ਗੱਲ ਨਹੀਂ ਹੈ ਕਿ ਸ਼ੌਕ ਲਈ ਦਰਵਾਜ਼ੇ ਸਾਰਿਆਂ ਦੇ ਖੁੱਲੇ ਨੇ। ਸ਼ਾਹੀ ਪਹਿਲਾਂ ਬਣਾਇਆ ਹੁੰਦਾ ਸੀ ਉਸਤਾਦ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਪਹਿਲੇ ਹੁੰਦਾ ਸੀ ਉਹ ਜੀ ਬਾਜ਼ੀ ਨੰਬਰਦਾਰ ਮੋਟੀ ਲਾਉਂਦਾ ਜੀ ਉਹ ਬਾਜ਼ੀ ਅਸੀਂ ਮਕੂਲ ਲਾਉਣ ਤੇ ਮਕੂਲ ਤੇ ਲਾਉਣ ਪਹਿਲੇ ਲਿਆਉਂਦਾ ਜੀ ਪਹਿਲੇ ਹੁਣ ਇਹੋ ਕੋਈ ਹੋਰ ਬੰਦਾ ਹੋਵੇ ਹਾਂ ਤੇ 20 ਬੰਦੇ ਦੇ ਪੂਰੇ ਪਹੁੰਚ ਜਾਵਾਂਗੇ ਬਾਜ਼ੀ ਲਾਣਾ ਸੀ ਬੜਾ ਬੰਦਾ ਕੋਈ ਬੜਾ ਬੰਦਾ ਹੁਣ ਕੋਈ ਚੈਲੰਜ ਕਰੇ ਤੇ ਮੈਂ ਕਹਿੰਦਾ ਇੰਜ ਵਾਮ ਉਹਦਾ ਟੁੱਟੇਗੀ ਸਾਰੀਆਂ ਪਾਰਟੀਆਂ ਇੰਜ ਹੀ ਹੈ ਇਹਦੇ ਚ ਕੋਈ ਦੋ ਰਾਏ ਨਹੀਂ ਇਸ ਗੱਲ ਚ ਤੇ ਕੋਈ ਦੋ ਰਾਏ ਅਸੀਂ ਮਾਰੇ ਡਾਂਗਾ ਡੂੰਗਾ ਫੜ ਕੇ ਬੈਠੇ ਆ ਜਾਂ ਦੁਕਾਨ ਲੈ ਕੇ ਬੈਠੇ ਆ ਬੰਦਿਆਂ ਨੂੰ ਮਾਰ ਦੇਣਾ ਨਹੀਂ ਜੀ ਨਹੀਂ ਇਹ ਸ਼ੌਕ ਹੈ ਪਿਆਰ ਮੁਹੱਬਤ ਦਾ ਅੱਛੇ ਤਰੀਕੇ ਨਾਲ ਸ਼ੌਕ ਕਰਨਾ ਚਾਹੀਦਾ ਨਹੀਂ ਸਰ ਪਿਆਰ ਮੁਹੱਬਤ ਚ ਹੋਣਾ ਚਾਹੀਦਾ ਅੱਛੇ ਤਰੀਕੇ ਨਾਲ ਹੋਣਾ ਚਾਹੀਦਾ ਔਰ ਸ਼ੌਕ ਹੀ ਅਸਲ ਹੁਸਨ ਹੈ ਮੈਦਾਨ ਚ ਹੀ ਬੰਦੇ ਦਾ ਪਤਾ ਚੱਲਦਾ ਹੈ ਮੈਦਾਨ ਚ ਜਦ ਬੰਦਾ ਉਤਰਦਾ ਹੈ ਨਾ ਤੇ ਅਸਲ ਕਾਬਲੀਅਤ ਦਾ ਉਦੋਂ ਪਤਾ ਚੱਲਦਾ ਹੈ ਬਾਕੀ ਤੇ ਸਾਰੀਆਂ ਗੱਲਾਂ ਨੇ ਬਾਕੀ ਤਾਂ ਹੋਰ ਕੁਛ ਨਹੀਂ ਬਾਕੀ ਗੱਲਾਂ ਕਰਨ ਚ ਤੇ ਕੋਈ ਇਹ ਕਹਿ ਦਿੰਦਾ ਜੀ ਮੈਨੂੰ ਕਬੂਤਰ ਦੀ ਇੰਨੀ ਪਹਿਚਾਣ ਹੈ ਕੋਈ ਕਹਿੰਦਾ ਮੈਂ ਇਹ ਪੁਆਇੰਟ ਹੈ ਤੇ ਕੋਈ ਅਸਲ ਤੇ 100 ਗੱਲਾਂ ਦਾ ਜਿਹੜਾ ਜਵਾਬ ਹੈ ਉਹ ਮੈਦਾਨ ਹੈ। ਸ਼ਾਹ ਜੀ ਹੁਣ ਜੇ ਅਸੀਂ ਕੋਈ ਗੱਲ ਕਵਾਂਗੇ ਨਾ ਤੇ ਫਿਰ ਉਹ ਗੱਲ ਆ ਜਾਂਦੀ ਹੈ ਇਹਨਾਂ ਦਾ ਕਹਿਣਾ ਤਨਕੀਦ ਬਜਾਏ ਤਨਕੀਦ ਇਹ ਉਹ ਚੈਂਪੀਅਨਸ਼ਿਪਾਂ ਨਾਲ ਸਕੁਆਡ ਭਰਿਆ ਪਿਆ ਉਹ ਚੈਂਪੀਅਨਸ਼ਿਪਾਂ ਪਤਾ ਕਿਹੜੀਆਂ ਨੇ ਕੱਪਾਂ ਦੀਆਂ ਚੈਂਪੀਅਨ ਮੈਦਾਨ ਚ ਤੇ ਉਤਰੋ ਆਪੇ ਪਤਾ ਲੱਗ ਜਾਂਦਾ ਚੈਂਪੀਅਨਸ਼ਿਪਾਂ ਦਾ ਸਕੁਆਡ ਜਿਹੜਾ ਹੈਗਾ ਉਹ ਕੀ ਕਰਦਾ ਹੁਣ ਨਵਾਜ਼ੀ ਤੇ ਸਰਦਾਰੀ ਵਾਲੀ ਵਾਰੀ ਰੱਖੀ ਨੇ ਕਦੀ ਤੇਰੀ ਤੇ ਕਦੀ ਮੇਰੀ ਇਹ ਉਹ ਜਿਹੜੀ ਗੱਲ ਕਹਿੰਦੇ ਸਹੀ ਕਹਿੰਦੇ ਨੇ ਵਾਰੀ ਰੱਖੀ ਹੈ ਸ਼ਾਹੀ ਕੱਪ ਜਿਹੜੇ ਮੈਂ ਇਹਨਾਂ ਕੋਲ ਨਾ ਹਲਫ ਲੈਣਾ ਚਾਹੀਦਾ ਜੋ ਕੱਪ ਡਾਓ ਨਾ ਹਲਫ ਲਿਆ ਕਰੋ ਛੱਤਾਂ ਵਾਲਿਆਂ ਕੋਲ ਕੁਰਾਨ ਤੇ ਹਲਫ ਲਿਆ ਕੇ ਡਾਓ ਬੇਈਮਾਨੀ ਆਉਂਦੀਆਂ ਦੂਰ ਦੂਰ ਛੱਤਾਂ ਵੀ ਹੁੰਦੀਆਂ ਕਈ ਛੱਤਾਂ ਦੇ ਮੁਰਸਾ ਵਿਕ ਜਾਂਦੇ ਨੇ ਬੇਈਮਾਨੀ ਆਉਂਦੀਆਂ ਮੈਂ ਕਹਿੰਦਾ ਜਦੋਂ ਵੀ ਕੱਪ ਡਾਓ ਹਲਫ ਲਵੋ ਪਹਿਲਾਂ ਸਾਰੇ ਪਲੇਅਰਾਂ ਕੋਲੋਂ ਉਹ ਜੇੜ ਦੇ ਕੱਪਾਂ ਦੇ ਵਿੱਚ ਨਾ ਜੇੜ ਦੇ ਵਿੱਚ ਦੋ ਨੰਬਰ ਹੀ ਹੁੰਦੀ ਇੱਕ ਦਿਨ ਦੇ ਘੰਟੇ ਚੜੇ ਜਿਹੜੇ ਨਾ ਉਹ ਉਤਰਦੇ ਨਹੀਂ ਇੱਕ ਦਿਨ ਵੀ ਕਿਤੇ ਬੇਈਮਾਨੀ ਹੋ ਜਾਂਦੀ ਹੈ ਉਹ ਘੰਟੇ ਥੱਲੇ ਆਂਦੇ ਨਹੀਂ ਉਹ ਹੀ ਚੈਂਪੀਅਨ ਸਕੁਆਡ ਬਣ ਜਾਂਦਾ ਚੈਂਪੀਅਨਸ਼ਿਪ ਇੱਥੇ ਰੱਖ ਦੇਣਾ ਜਿਹੜਾ ਬਹੁਤੀਆਂ ਬਾਜ਼ੀਆਂ ਜਿੱਤੇ ਉਹ ਚੈਂਪੀਅਨ ਉਹ ਨਹੀਂ ਆਣੀ ਉਹ ਬਹਿ ਕੇ ਕਹਿ ਦੇਣਾ ਉਹ ਮੇਰੀ ਇੰਨੀ ਗੁੰਜਾਇਸ਼ ਨਹੀਂ ਹੈ ਜੀ
ਕੱਪ ਦੀ ਤੇਰੀ ਲੱਖ ਰੁਪਏ ਕਰਾਣ ਦੀ ਗੁੰਜਾਇਸ਼ ਹੈ ਬਾਜੀ ਨਹੀਂ ਕਿਸੇ ਨੇ ਲਾਣੀ ਤੂੰ ਪਤਾ ਨਾ ਕਿ ਆਪਣੇ ਹਿਸਾਬ ਨਾਲ ਮੁਨਸਬੀਆਂ ਪਾ ਲੈਣੀਆਂ ਆਪਣੇ ਹਿਸਾਬ ਨਾਲ ਕੱਪ ਜਿੱਤ ਲੈਣੇ ਮੈਂ ਕੈਸੀ ਕੱਪ ਕਰਾਉਂਦੇ ਆ ਸਾਡੀ ਪਹਿਲੀ ਤਰਜੀਹ ਹੁੰਦੀ ਹੈ ਕਿ ਜਿਹੜਾ ਜਿੰਨਾ ਡਾਢਾ ਹਰੀਫ ਹੈ ਉਹਦੀ ਆਪਸ ਮੁਨਸਬੀ ਹੋਣੀ ਚਾਹੀਦੀ ਹੈ ਔਰ ਦੂਜਾ ਸਾਡਾ ਇੱਕ ਓਪਨ ਚੈਲੰਜ ਹੁੰਦਾ ਹੈਗਾ ਕਿ ਜਿਹੜੀ ਛੱਤ ਅੱਗੇ ਜਾ ਰਹੀ ਹੈ ਜਿਹੜਾ ਭਰਾ ਜਿਹੜਾ ਕੱਪ ਚ ਹਿੱਸਾ ਲੈ ਰਿਹਾ ਉਸ ਜਗ੍ਹਾ ਤੇ ਜਾਣਾ ਚਾਹ ਰਿਹਾ ਉਹ ਜਾ ਸਕਦਾ ਸਾਨੂੰ ਕੀ ਤਰਾਜ ਅਸੀਂ ਕੱਪਾਂ ਚ ਵੀ ਐਂਟਰੀਆਂ ਕਰਾਉਣੇ ਬਾਜ਼ੀ ਜਿਹਦਾ ਮਰਜ਼ੀ ਮੁਨਸਬ ਆਵੇ ਠੀਕ ਹੈ ਹੁਣ ਬਾਜ਼ੀ ਨੰਬਰਦਾਰ ਨਾਲ ਜਿਹਦੀ ਲੱਗੀ ਹੋਵੇ ਨਜ਼ਾਰੇ ਮੈਂ ਮੁਨਸਬ ਭੇਜਣਾ ਚਾਹੀਦਾ ਮੈਂ ਕਦੀ ਬਾਜ਼ੀ ਜਿੰਨੇ ਨਾਲ ਮਾਰੀ ਲੱਗੇ ਮੁਨਸਬ ਆਪਣਾ ਭੇਜੋ ਐ ਸੂਲ ਹੈ ਜਿੱਥੇ ਮੁਨਸਬ ਤੁਸੀਂ ਨਹੀਂ ਭੇਜਿਆ ਸਮਝੋ ਤੁਹਾਡੀ ਬਾਜ਼ੀ ਹਾਰ ਗਈ ਬਾਜ਼ੀ ਦਾ ਨਹੀਂ ਰੌਲਾ ਨੰਬਰਦਾਰ ਤੇ ਮੁਨਸਬ ਦਾ ਵਿੱਚ ਮੁਨਸਬ ਕੱਲੇਗਾ ਹੁਣ ਛੱਤ ਇੱਕ ਦੇ ਅਸੀਂ ਭੇਜ ਦਿੱਤਾ ਮੁਨਸਬ ਕਿਹੜਾ ਜਾਂਦਾ ਰਿਹਾ ਆ ਰਹੀ ਬਾਜ਼ੀ ਜੋ ਦੋ ਮੈਂ ਭੇਜਿਆ ਉਹਦੇ 7 ਵਜੇ ਤੱਕ ਪਰਚੇ ਆਏ ਨੇ ਉਹ ਮੈਂ ਕਿਹਾ ਇਹਦਾ ਬੇੜਾ ਗਰਕ ਹੋ ਗਿਆ ਸਾਡਾ ਸਾਨੂੰ ਇਹਦੀ ਬੇੜਾ ਗਰਕ ਕੀ ਹੋ ਗਿਆ ਤੁਸੀਂ ਛੱਤ ਤੇ ਮੁਨਸਬ ਕੱਲਿਆ 12 ਇੱਕ ਵੀ ਬੈਗ ਹੈ ਲੋਰ ਦਾ ਇੱਕ ਚਿਰਾਗ ਆਇਆ ਹੈ ਹਾਂਜੀ ਨਵੀਰ ਖੋਕਰ ਸਾਹਿਬ ਵੀ ਆ ਗਏ ਹੋਏ ਹੈ ਯਹਾਂ ਪੇ ਬਾਲਾ ਸਾਹਿਬ ਬਾਲਾ ਸਾਹਿਬ ਵੀ ਕੱਪ ਲੱਖਾਂ ਚ ਦਾਦ ਰਹੇ ਨਾ ਮੁਨਸਬੀ ਮੁਨਸਬੀ ਹੀ ਕੀ ਮੇਰੀ ਮੁਨਸਬੀ ਮੈਂ ਜਿੱਦ ਰਾਣਾ ਪਾਦੀ ਨਹੀਂ ਸਨ ਹੈ ਮੈਂ ਮੁਨਸਬ 2-3 ਦਫਾ ਕਿਹਾ ਸੀ ਸਾਲ ਕੀਲ ਸ਼ਾਹ ਨੂੰ ਮੇਰੀ ਚੇਂਜ ਕਰਾਉਣੇ ਆ ਨਹੀਂ ਜੀ ਇਹ ਤੁਸੀਂ ਕੋਲੋ ਕੋਲੋ ਬੇਈਮਾਨੀ ਕਰਨ ਲੱਗੇ ਮੈਂ ਕਿਹਾ ਯਾਸਰ ਵਾਲੇ ਪਾ ਦਿਓ ਜਾਂ ਮੇਰੀ ਸਮੀਰ ਵਾਲੇ ਮੁਨਸਬੀ ਕਰ ਦਿਓ ਤੇ ਮੇਰੀਆਂ ਬਾਜ਼ੀਆਂ ਲੱਗੀਆਂ ਤੇ ਤੁਸੀਂ ਰਲ ਜਾਵੋਗੇ ਤੇ ਕਾਸਮ ਦੀ ਤੇ ਸਰਦਾਰ ਯਾਜ ਡਾਗਰ ਦੀ ਇੱਕੋ ਪਿੰਡ ਚ ਮੁਸਬੀ ਪਈ ਇਹ ਦੋਵੇਂ ਨਹੀਂ ਰਲੇ ਤੇ ਮੈਂ ਰਲ ਜਾਣਾ ਸੀ ਨਹੀਂ ਤੇ ਯਾਰ ਮੇਰੀ ਵੀ ਬਾਜ਼ੀ ਲੱਗੀ ਸੀ ਉਹਦੇ ਨਾਲ ਯਾਰ ਡੋਗਰ ਨਾਲ ਉਹਨਾਂ ਬਾਜ਼ੀ ਮੇਰੀ ਅੱਗੇ ਲੱਗੀ ਸੀ ਨਹੀਂ ਨਹੀਂ ਸਾਨੂੰ ਮੈਂ ਕਿਹਾ ਕਿ ਮੈਂ ਮੁਸਬੀ ਕਰ ਰਿਹਾ ਕਿ ਮੈਂ ਮੁਸਬੀ ਜੇ ਕਿਉਂ ਤਾਂ ਪਾਇਆ ਮਤਲਬ ਕਿ ਇਹਦੀ ਬਾਜ਼ੀ ਅੱਗੇ ਲੱਗੀ ਸੀ ਨਾ ਯਾਸਰ ਨਾਲ ਵੀ ਤੇ ਸਮੀਰ ਨਾਲ ਵੀ ਤੇ ਇਹਨੇ ਇਹ ਚਲੋ ਉਧਰ ਪਾ ਦਿਓ ਨਾ ਨਹੀਂ ਪਾਇਆ ਹੈਗਾ ਬਰਾ ਮੁਸਬ ਜਾਣਾ ਚਾਹੀਦਾ ਜਿੱਥੇ ਤੁਸੀਂ ਬਾਜ਼ੀ ਉਡਾਓ ਉੱਥੇ ਮੁਸਬ ਲਾਜ਼ਮੀ ਕਰੋ ਔਰ ਨੰਬਰਦਾਰ ਤੁਸੀਂ ਜਿਹੜੇ ਬੰਦੇ ਨਾਲ ਬਾਜ਼ੀਆਂ ਉੱਡਦੇ ਰਹੇ ਮਤਵਾਤਰ ਉਹ 14 ਸਾਲਾਂ ਪਿਛਲੇ ਪਰਚੇ ਕਰਕੇ ਜਦੋਂ ਲਾਹੌਰ ਦੇ ਸਾਰੇ ਕੱਪ ਉਹਦੇ ਜਦੋਂ ਮੁਨਸਬੀਆਂ ਜਾਣ ਲੱਗੀ ਉਦੋਂ ਕੱਪ ਕਿੱਧਰ ਗਏ ਬਸ ਐਵੇਂ ਹੀ ਨਾ ਤੁਹਾਨੂੰ ਮੈਂ ਅੱਗੇ ਕਿਹਾ ਜਦੋਂ ਮੁਨਸਬ ਜਾਏਗਾ ਤੇ ਤੁਹਾਨੂੰ ਆਪਣੇ ਮੁਨਸਬ ਤੇ ਯਕੀਨ ਹੋਣਾ ਚਾਹੀਦਾ ਤੇ ਇਮਾਨਦਾਰ ਮੁਨਸਬ ਭੇਜੋ ਆ ਬੰਦੇ ਭੇਜਦੇ ਦਿਹਾੜੀ ਵਾਲਾ ਲੱਭਾ ਨਹੀਂ ਮੁਨਸਬ ਧਾਲੇ ਨੂੰ 2000 ਰੁਪਇਆ ਫੜ ਜਾ ਮੁਨਸਬ ਤੇ ਮੁਨਸਬ ਅੱਗੇ ਜਿਹੜਾ ਚਿੰਗੀ ਸ਼ਹਿਰ ਚਲਾਉਂਦਾ ਉਹਨੂੰ ਵਿਚਾਰੇ ਮੁਨਸਬ ਭੇਜਦੇ ਚੱਲ ਉਹਨੂੰ ਨਾ ਪਤਾ ਅੱਦੜ ਕੀ ਹੈ ਨਾ ਉਹਨੂੰ ਪਤਾ ਲੱਗਾ ਚੰਮਲ ਕੀ ਹੈ ਬਾ ਠੀਕ ਆਇਆ ਲਿਖੀ ਇੱਕ ਛੱਤ ਸ਼ਾਹੀ ਅਸੀਂ ਉੱਡੇ ਤੇ ਸਾਡੇ ਨਾਲ ਨਾ ਉਦੋਂ ਠੋਕਾ ਦੇ ਕਬੂਤਰ ਅਸੀਂ ਰੱਖੇ ਸਨ ਬੜੀ ਨਾਮੀ ਗ੍ਰਾਮੀ ਛੱਤ ਤੇ ਮੈਂ ਨਾ ਹੀ ਲੈਣਾ ਉਹਨਾਂ ਸਾਡਾ ਨਾ ਲੱਗੇ ਪੈਸੇ ਉੱਤੋਂ ਲੱਗ ਗਿਆ ਉਹਨਾਂ ਦਾ ਯਾਰਾਂ ਕੋਈ ਇਹ ਗਿਆ ਤੇ ਉਦੋਂ 5 ਕਬੂਤਰ ਉੱਡਦੇ ਸਨ ਜੁਮੇ ਦੀ ਬਾਜ਼ੀ ਹੁੰਦੀ ਸੀ ਅਸੀਂ ਗਿਆ ਉਹਨਾਂ ਅਸੀਂ 4 ਕਬੂਤਰ ਬਹਿ ਗਏ ਜਾਂ ਵੀ ਤੇ ਅਸੀਂ ਠੀਕ ਹੈ ਉਹ ਉਹਦੇ ਨਾਲ ਮੁਨਸਬ ਆਏ ਇੱਕ ਮਰੂਦ ਵੇਚਦਾ ਸੀ ਉਹਨੂੰ ਕੱਲਿਆ ਸੀ ਉਹ ਬੰਦਿਆਂ ਮੁਨਸਬ ਜਦੋਂ ਅਸੀਂ 11 ਵਜੇ ਵੱਜ ਗਏ ਤੇ 4 ਬਹਿ ਗਏ ਨੇ ਉਹ ਬੰਦਿਆਂ ਨੂੰ ਮੈਂ ਪੁੱਛਿਆ ਤੂੰ ਮੁਨਸਬ ਆਇਆ ਬਹਿ ਗਏ ਆਂਦੇ 4 ਬਹਿ ਭਾਈ ਅੱਗੇ ਨਾਲ ਟੁਰੇ ਆਇਆ ਸੀ ਤੇ ਮੈਂ ਟੁਰਿਆ ਤੂੰ ਵੇਖਿਆ ਆਂਦਾ ਨਹੀਂ ਮੈਂ ਨਹੀਂ ਵੇਖਿਆ ਮੈਂ ਉਹਨੂੰ ਆਖਿਆ ਮੈਂ ਨਾਲ ਕਬੂਤਰ ਲਗਾ ਲਿਆ ਜੀ ਕੋਈ ਗੱਲ ਹੋਈ ਸ਼ਾਮ ਨੂੰ ਬੰਦਾ ਇੱਕ ਅਮਨ ਮੈਡੀਸਨ ਵਾਲਾ ਉਹਦੀ ਬਾਈ ਲੱਗੀ ਉਹਨੂੰ ਮੈਂ ਕੰਮ ਪੈਣੇ ਤੇ ਪਹੁੰਚ ਗਿਆ ਉਹ ਪਹੁੰਚ ਗਿਆ ਉਹਨੂੰ ਹੁਣ ਉੱਤੇ ਵੀ ਜਾਣ ਦੀ ਵੀ ਥੱਲੇ ਕਮਰੇ 'ਚ ਵਾੜਿਆ ਤੇ ਜਾਨਾਂ ਹੋ ਰਹੀਆਂ ਤੇ ਉਹ ਬਾਹਰ ਨਿਕਲੇ ਤੇ ਉਹਨੂੰ ਬੋਤਲ ਇੱਥੇ ਪੀ ਅੱਗੇ ਦੇ ਖਲੋ ਗਏ ਬੰਦੇ ਬਾਹਰ ਨਾ ਨਿਕਲਣ ਦੇ ਕਬੂਤਰ ਨੇਰੇ 'ਚ ਬਹਿ ਗਿਆ ਬਾਜੀ ਆ ਗਈ ਉਹ ਪਰ ਜਿਹੜੀਆਂ ਬਾਜੀਆਂ ਤੁਸੀਂ ਲਾਈਆਂ ਨਾ ਇੱਥੇ ਅੱਜ ਦੇ ਦੌਰ ਦੇ ਵਿੱਚ ਤੁਸੀਂ ਬਾਜੀਆਂ ਦੇ ਜਿਹੜੇ ਜਿਨ੍ਹਾਂ ਦੇ ਬੈਨ ਲੱਗੇ ਨੇ ਕਈਆਂ ਪਾਰਟੀਆਂ ਲਾਏ ਨੇ 1 ਸਾਲ ਜੀ ਇਹਦੇ ਬੈਨ ਲੱਗਾ ਅਗਲੇ ਸਾਲ ਆਪੇ ਤੋੜ ਲਿਆ 3 ਸਾਲ ਦਾ ਬੈਨ ਲਾ ਕੇ ਆਪੇ ਤੋੜ ਲਿਆ ਕਈ ਸਿੱਧਾ ਐਸੀਆਂ ਹੈਗੀਆਂ ਜਿਨ੍ਹਾਂ ਦੇ ਬੈਨ ਲੱਗੇ ਤੋੜ ਲਏ ਉਹਨਾਂ ਬੇਈਮਾਨੀ ਕੀਤੀਆਂ ਫੜਿਆ ਜ਼ਰਾ ਜੀ ਤੇ ਉਹ ਉਹਨਾਂ ਪਾਰਟੀਆਂ ਕੀ ਫਲਾਣੇ ਬੰਦੇ ਬਹੁਤੇ ਉੱਡਦੇ ਨੇ ਬੇਈਮਾਨ ਓਏ ਆਪਣੀਆਂ ਸਾਡੀਆਂ ਫੜੀਆਂ ਛੱਤਾਂ ਜਿਹੜੀਆਂ ਨੇ ਉਹ ਤੁਸੀਂ ਬੈਨ ਢਵਾ ਲੈਣ ਉਹਨਾਂ ਦੇ ਲੋ ਜੀ ਸਲਾਮ ਕਹਿ ਰਹੇ ਨੇ ਤਮਾਮ ਸਾਰੇ ਪਹਿਲੇ ਸਾਰੀ ਕੌਮ ਜੋ ਇਸ ਵਕਤ ਰਹਾ ਸੋ ਸਮਝੋ ਜਿਹੜੇ ਲੋਕ ਨੇ ਉਹ ਤੁਹਾਨੂੰ ਸਲਾਮ ਕਹਿ ਰਹੇ ਨੇ ਜੀ ਵਾਲੇਕਮ ਸਲਾਮ ਰਹਿਮਤੁਲਾਹ ਬਰਕਾਤੁਹ ਤੇ ਇਹ ਗੱਲਾਂ ਤੇ ਚੱਲਦੀਆਂ ਨੇ ਨਾਲ ਨਾਲ ਥੋੜਾ ਜਿਹਾ ਕੋਈ ਸ਼ੌਕ ਦੀ ਵੀ ਤਿਆਰੀ ਕਰੋ ਸਭ ਮੈਂ ਕਾਫੀ ਕੁਝ ਪੁੱਛਣਾ ਹੈ ਜੀ ਹਾਂਜੀ ਮੈਂ ਕੁਝ ਤਾਰੀਖ ਵੀ ਪੁੱਛਣੀ ਹੈ ਤੁਹਾਡੇ ਤੋਂ ਔਰ ਫਿਰ ਇਹ ਵੀ ਪੁੱਛਣਾ ਚਾਹ ਰਹੇ ਆ ਕਿ ਗੱਲ ਹੈਗੀ ਕਿ ਇਹ ਜਿਹੜੀ ਛੱਤ ਹੈ ਤੁਹਾਡੀ ਕਿੰਨੇ ਸਾਲ ਤੋਂ ਉੱਡ ਰਹੀ ਹੈ ਇਹ ਉੱਡ ਰਹੀ ਹੈ 2018 ਤੋਂ ਉੱਡਣੀ ਸ਼ੁਰੂ ਹੋਈ ਜੀ 2018 ਤੋਂ ਹਾਂਜੀ ਉਹ ਬਣਾਈ ਨਵੀਂ ਪਹਿਲੇ ਮੈਂ ਟੋਪਰ ਤੇ ਸਨ ਨਾ ਕਦੀ ਕੋਈ ਸ਼ਿਕਾਇਤ ਅੱਲਾ ਰਹਿਮ ਕਰੇ ਸਾਡੇ ਕੋਈ ਕਦੀ ਨਹੀਂ ਆਈ ਤੱਕ ਸੁਥਰਾ ਸਾਜਦਾ ਮੁਰਸਾ ਵਾਲੇ ਸਾਡੇ ਨਾਲ 5-5 ਆਦੇ ਵੀ ਉਹਨਾਂ ਦੇ ਨੇ ਮੁੱਲਾ ਜਿਨ੍ਹਾਂ ਨਾਲ ਬਾਜ਼ੀਆਂ ਉੱਡਦੀਆਂ ਮੇਨ ਪਲੇਅਰ ਜਿਹੜੇ ਸਾਹ ਮੁੱਲਾ ਸਾਹ ਉਹਨਾਂ ਦੀ ਮੁਰਸਾ ਆਪਣੇ ਯਾਦ ਆ ਜਿੱਤੇ
छत मालक ना ए छत मालक तुआ रेस क्लब मैं हूं घर शिकायत कि होनी है माफ तक शिकायत होनी है घोड़े रखे पहले नहीं नहीं शौक होगा छत्ता बाजी लग गई छत्ता वैसे बंदे की गल करना वा इल्जाम तराशी ना जो बुजदल बंदे ने गल करते ने ਉਹ ਬੰਦੇ ਨਾਲ ਬਾਜੀ ਨਾਲ ਲਾਣਾ ਉਹਦੇ ਨਾਲ ਬਾਜੀ ਨਾਲ ਲਾਣਾ ਬੁਜ਼ਦਲ ਨੇ ਨਾ ਬੁਜ਼ਦਲ ਬੰਦੇ ਦਾ ਕੰਮ ਹੈ ਇਹੋ ਜਿਹੀਆਂ ਗੱਲਾਂ ਕਰਦੇ ਸਾਨੂੰ ਘੜੀ ਮਿਲੀ ਸੀ ਅੱਗੇ ਗਿਫਟ ਕਰ ਦਿੱਤੀ ਇਹ ਨਹੀਂ ਵੇਚੀ ਤੇ ਕੋਈ ਸ਼ੌਕ ਤੇ ਕਰਾਉ ਨਾ ਕੋਈ ਸ਼ੌਕ ਵੀ ਨਾਲ ਹੋਏ ਤੇ ਨਾਲ ਗੱਲਾਂ ਵੀ ਚੱਲਦੀਆਂ ਆਪਾਂ ਲਾ ਰਹੇ ਆ ਰਿਹਾ ਜਿਹੜਾ ਮੁੰਡਾ ਦੇ ਅੱਛਾ ਆ ਰਿਹਾ ਸਰ ਗੱਲ ਮੈਨੂੰ ਮੇਰੇ ਪਿਛਲੇ ਸਾਲ ਮਾਸ਼ਾਅੱਲਾ ਯਾਨੀ ਇਸੇ ਸਾਲ ਤੁਹਾਡਾ ਕੀ ਰਿਜ਼ਲਟ ਰਿਹਾ ਜਰਾ ਜੀ ਲੋਕਾਂ ਨੂੰ ਵੀ ਦੱਸੋ ਹਾਂਜੀ पचहत्तर कराना बाजी पचहत्तर घर गिनाओ तुसीं कि कई उस्ताद ऐसे जिहड़े कहिंदे ने पचहत्तर घर बाजी है तिना घलो आ रहे हैं बकाया को जित गए पचहत्तर घर कि कबूतर तूफान चलिया सी कबूतर दो वजे बह गया सी बाजी मेरी हरी सी उस तो बाद अलहमदुलिल्लाह पिछा उड़े आ प्यारे अल्लाह का शुक्र हरी नहीं आपां किसे कोल ते जेड़ दी बाजी जिहड़ी एक डाक्टर दे कोल रहे बस बेईमानी की और उमर साहब कोई अच्छा सा शौक कराए अजे तो तुसी ना थोड़े मेनू थोड़ी एक गुफ्तगू हुई उस्ताद मिठू लाली होना ना उस तो बाद मेनू इन्हें व्हाट्सएप से पैगाम मैसेज ते वो मैं जो गल थोड़े दोनों तुसी दोनों उस बैठक में मौजूद थे वो भी करनी था कोई थोड़े जे शौक हो जाए पहले हां जी शाही इत्थे ही आ तुहाडा अज अज के करा ही गल्लां दिल वाली आ कातल दा वास पै रे इस गल ते लो जी इस वक्त तकरीबन 150 दे करीब लोग देख रहे ने और उम्मीद है के जेड़ा सी वादा कीता है लोकां नु पसंद आएगा ए ला तूफान कबूतर जी वाह जी वाह वाह ਡਬਲ ਲਾਲ ਫੋਨ ਕਬੂਤਰ ਹੈ ਅੱਛਾ ਅਮਲ ਅੰਬਸ਼ਨ ਦਿੱਤਾ ਹੈ ਸਾਨੂੰ ਅੱਛਾ ਜੀ ਹਾਂਜੀ ਇਹ ਗਿਫਟ ਮੇਰੇ ਭਰਾ ਨੇ ਦਿੱਤਾ ਹੈ ਅੱਜ ਕੱਲ ਗਿਫਟੋਂ ਦਾ ਬੜਾ ਤਬਾਦਲਾ ਚੱਲ ਰਿਹਾ ਹੈ ਸ਼ਾਹੀ ਅਸੀਂ ਲੈਣ ਲੈ ਰੱਖਿਆ ਦੇਣ ਤਾਂ ਰੱਖੇ ਹੀ ਨਹੀਂ ਇਹਦੀ ਕੀ ਵਜ੍ਹਾ ਹੈ ਵਜ੍ਹਾ ਸਾਡੇ ਕੋਲ ਹੈਗੀ ਨਹੀਂ ਲੋਕਾਂ ਨੂੰ ਲਿਆਣੇ ਨੇ ਅਸੀਂ ਅੱਛਾ कबूतर पसंद ने बहुत अच्छे कबूतर शाही सारे अच्छे होंगे ने कोई सही दे अच्छे कबूतर ने जो पुराने कबूतर उड़ते ने लोग जो बनाए ने उड़े ने अच्छे कबूतर ने कोई सही था दो घर के कबूतर ने अच्छे
हां जी मलिक साहब कोई इदारे ख्याल करो कुछ दिखा रहे हो कबूतर तो हाथ आंदा बोल पैंदा है शाही परिवार का कबूतर ने करनी होंगी असि थले बह के खिदमत करनी होंगी अच्छा सदका पंजा ने बारह अल्लाह पा दी रहमत पांच दिन पा हो गए हर प्यारे अल्लाह की रहमत हुई है रात में बैठे ने अच्छा अलहमदुल्ला रात दिन परवाद कोई पिछले भारी मेहनत ने कबूतर अपने हाँ जी प्यार अल्लाह पा दी रहमत हुई बड़ी मलिक साहब चुप चुप करके शौक दिखा रहे ने और बड़ी संजीदगी नाल दिखा रहे ने शौक दा रौला पा दिए दिखा रहे सलारे टैडी दिखा रहे जी ऐ सलारा पहले टैडी दूसरा सी ऐ सलारा आ गया परेशान हो गया अल्लाह पाक ने हिदायत दी फिर अदना खलोता रहा लाश रात कर करके साढ़े सात इतने भी जाए थे अच्छा माशाल्लाह फिर रात बैठा साढ़े सात अजमल भट्ट साहब ने हर लाल साहब ने इसी तरह और बड़े दोस्त मलिक शफीक खोकर साहब ने मौला खोकर साहब ने आप थानू आई लव यू मौला खोकर जी आई लव यू अज बीला बड़ा खड़ाक बड़े तेरे आंदे खड़ाक बड़े आंदे मजे ते माइयां होन आनगे अच्छा हां जी क्लियर है सर मैं देखया नंबरदार दी फैन फॉलोइंग बड़ी है मेहरबानी सर ठंडा मोहब्बत करदे ने प्यार करदे ने हां आई लव यू सारेया जनाब डबल आ तू ये रेड बुल वैसे मैं पीता नहीं हूं मुझे पीने का शौक नहीं पीता हूं गम बुलाने के लिए पींदा नहीं ते पाणे नु हाथ भी नाला बीमार होना है लोकां कोई डब वाले तुसी वेखे होने ते ए भी वेखो फिर नहीं माशाल्लाह लोग बड़ा पसंद कर रहे ने और ए भी कबूतर मलम बशर ने दिता है सानू काफी देर दा इहने कोल ज़हीर अब्बास साहब ने अली अवान साहब ने हुन्ना अरसरान अरसरान साहब ने सारे अपनी मोहब्बत दा इजहार कह रहे के जी बहुत जोरदार शौक करा रहे हो ताहिर बिलाल साहब ने खलीफा सेठ वकार साहब ने जी हां वेलकम आना जनाब हां जी कुछ इंडिया तो दोस्त देख रहे ने आपे तो आना वे पूरा हुआ और तो भी वाले ये किता नहीं है किसी वो तो लोग पर स्टार दे ही और
ਨੋਇਆ ਬਹੁਤ ਪਿਆਰਾ ਨੌਕਰ ਹੈ ਸਾਡਾ ਹੈ ਕਬੂਤਰ ਨਾ ਮਜ਼ਾ ਆਹੋ ਕਿਹੜਾ ਕਬੂਤਰ ਹੈ ਕੋਈ ਦੱਸ ਦਿਓ ਕੋਈ ਟੈਡੀ ਟੈਡੀ ਪਏ ਨੇ ਤੁਹਾਨੂੰ ਟੈਡੀ ਟੈਡੀ ਕਬੂਤਰ ਟੈਡੀ ਦੱਸਣ ਦਿਆ ਪਹਿਲੇ ਡੱਬ ਵਾਲਾ ਸੀ ਟੈਡੀ ਟੈਡੀ ਕਬੂਤਰ ਆਇਆ ਜੀ ਮਿਕਸ ਸ਼ੌਕ ਕਰਾ ਰਹੇ ਆ ਲੋਕ ਨਾਸਰ ਅਲੀ ਖੋਕਰ ਸਾਹਿਬ ਨੇ ਲੋਕ ਤੇਜ਼ੀ ਨਾਲ ਕਮੈਂਟ ਇਹਨੇ ਭੇਜ ਰਹੇ ਨੇ ਕਿ ਹੁਣ ਭਾਈ ਜਿੰਨੇ ਵੀ ਨੇ ਇਰਫਾਨ ਭੱਟ ਸਾਹਿਬ ਨੇ ਇਤਸ਼ਾਮ ਅਮੀਰ ਗੁੱਜਰ ਸਾਹਿਬ ਨੇ ਖਲੀਫਾ ਯਾਸਰ ਖਾਨ ਨੰਬਰ ਸੈਂਡ ਕਰਨਾ ਵੀ ਨੰਬਰ ਬਾਅਦ ਚ ਮੁੰਤਜ਼ਰ ਸਾਹਿਬ ਦਾ ਨੰਬਰ ਮੰਗੀ ਜਾ ਰਹੇ ਖਲੀਫਾ ਯਾਸਰ ਕਿਹੜਾ ਪਤਾ ਨਹੀਂ ਹੈ ਕਿਹੜਾ ਖਲੀਫਾ ਯਾਸਰ ਹੈ ਮੈਂ ਨਾਲਾ ਨਹੀਂ ਹਾਂਜੀ ਹਾਂਜੀ ਉਹ ਹੀ ਮੁੰਤਜ਼ਰ ਸਾਹਿਬ ਦਾ ਨੰਬਰ ਲੋਕਾਂ ਲਈ ਹਾਜ਼ਰ ਹੈ ਕਿਤੇ ਜੋਸ਼ ਤਾਂ ਨਹੀਂ ਦਵਾ ਦਿੱਤਾ ਤੁਸੀਂ ਲੋਕਾਂ ਨੂੰ ਕਬੂਤਰ ਵੇਚਣਾ ਫੋਨ ਕਬੂਤਰ ਕਬੂਤਰ ਲੈਣ ਵਾਲਾ ਕੋਈ ਨਾ ਕੋਈ ਮੁਹੱਬਤ ਵਾਲਾ ਸ਼ੌਕ ਕਰਨਾ ਚਾਹ ਰਿਹਾ ਮੈਨੂੰ ਲੱਗਦਾ ਤੁਹਾਡੇ ਨਾਲ ਜਿਹੜਾ ਮਰਜ਼ੀ ਕਰੇ ਸ਼ਾਹੀ ਅਸੀਂ ਦਾ ਧੰਨਵਾਦ ਦਰਵਾਜ਼ੇ ਖੁੱਲੇ ਨੇ ਡੱਬੇ ਪਾ ਕੇ ਕਬੂਤਰ ਲੈ ਗਿਆ ਵੱਡੇ ਆਹੋ ਆਵਾਜ਼ ਘੱਟ ਆ ਕੱਢ ਕੇ ਲਈ ਜਦੋਂ ਕਬੂਤਰ ਨਹੀਂ ਆਉਂਦਾ ਤੂੰ ਥੱਲੇ ਲੈ ਗਿਆ ਇਉਂ ਪੜੇਗਾ ਮੌਸਮ ਤਾਂ ਆਸ਼ਕਨ ਹੈ ਧੁੰਦ ਸ਼ੁੰਦ ਪਈ ਹੈ ਰਾਤੀ ਬਹੁਤ ਜ਼ਿਆਦਾ ਅਤੇ ਲੇਕਿਨ ਅੱਲਾਹ ਨੇ ਬੜੀ ਰਹਿਮਤ ਕੀਤੀ ਹੈ ਆਸਮਾਨ ਸਾਫ਼ ਹੋਇਆ ਹੁਣ ਧੁੱਪ ਨਿਕਲੀ ਹੈ ਕਾਫ਼ੀ ਮੈਂ ਗੱਲ ਕਰ ਰਿਹਾ ਕਿ ਸਾਡੇ ਵਿਸਾਖ ਦਾ ਖੇਤਰ ਦਾ ਗਜੇਟ ਦਾ ਮੌਸਮ ਕਿੰਨਾ ਬਦਲ ਗਿਆ ਐਵੇਂ ਹੀ ਬਦਲ ਗਿਆ ਜਿਵੇਂ ਬੰਦਿਆਂ ਨੀਤਾਂ ਬਦਲ ਗਈਆਂ ਹਾਂਜੀ ਮੌਸਮ ਵੀ ਬੇਈਮਾਨ ਹੋਇਆ ਹੈ ਜੋ ਮਰਜ਼ੀ ਬਦਲ ਜਾਂਦਾ ਪਤਾ ਨਹੀਂ ਲੱਗਦਾ ਕੀ ਹੋ ਰਿਹਾ ਬਾਰਿਸ਼ ਆ ਗਈ ਤੂਫਾਨ ਆ ਗਿਆ ਕੋਈ ਖੜਾ ਨਹੀਂ ਹੋ ਰਿਹਾ ਜਗ੍ਹਾ ਮੌਸਮ ਮੌਸਮ ਰੁਕ ਨਹੀਂ ਰਿਹਾ ਜੀ ਪਹਿਲੇ ਹੁੰਦਾ ਸੀ ਨਾ ਕੰਟੀਨਿਊ ਚੱਲਦਾ ਗਰਮੀ ਚੱਲਦੀ ਰਹੇ ਚਲੋ ਸ਼ੌਕ ਅੱਛਾ ਹੁੰਦਾ ਕਦੀ ਤੂਫਾਨ ਬੱਦਲ ਪੈ ਗਿਆ ਬਾਰਿਸ਼ ਆ ਗਈ
दबा लो जल्दी कट गए चार पांच छह कट्ठे बढ़ लिया मलिक साहब दो गल्ला थोड़े तो पुछनिया ने थोड़े दोनों तो देखो अपना आजाद साहब ने बुरा नहीं मनाना मेरी नहीं, नहीं, वो गल बताऊं की है मैं जेडी गल करना चाह रहा ना वो मेरे को लोकां दे सवालात ने मलिक साहब जी जी थोड़ा जहा ना सर सुनना पे सर सुनना पे गल करो मुंसर साहब ए लोकां दे सवालात जी जी लाहौर च मेरे तमाम असाथ गुजारे चाहे कि मैं अपने वालों कोई गल नहीं कर रहा लोगों ने मैंने जो सवाल पूछे ने मैं उस सवाल टेबल से रख रहे हैं नहीं थोड़े सामने पेश कर रहे हैं देखो लाहौर च कबूतर क्यों नहीं उड़ते लाहौर कबूतर क्यों नहीं उड़ते मसलन मिसाल दे दिंदा ते चिड़िया उड़दी नहीं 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 जिस तरह बार कबूतर लगातार परवाजा देंगे लाहौर च नहीं आती एक चीज मसलन मिठू लाड़ी का कबूतर से इतराज होया वो पता नहीं उस दिन 755 से बैठिया सी 8 अगले दिन फिर परवाज उड़ती उत्थे ही उस अगले दिन फिर ओ परवाज उत्थे ही और आखिरी परवाजा चल रही ने यानी 8वीं 9वीं 10वीं 11वीं कबूतर नहीं कट रहे लाहौर च उत्थे एक सेंचुरी लग रही होंगी है पहले दिन भी सेंचुरी लगती है दूजे दिन भी लगती है तीजे दिन भी लगती है चौथे दिन भी लगती है इतने कबूतर ने हिट मारी है ते अगली दवा पता वादा ही फर्क पाया 10-15 घंटे थल शाही गल है कि पहली तो गल है माशाल्लाह छे प्लेयर ने अल्लाह पाक ने उन्होंने इज्जत दी है उन्होंने चंगे कबूतर उड़ा के दिखाए ने देखो इतों मैं तुहानू उस दिन भी कहा उस दिन भी आया तो मैं अगे भी तुहानू कहा इतों का आलूदगी का बहुत फर्क है कबूतरबाजी इस बहुत अमल दखल है ਹੁਣ ਅਸੀਂ ਉਹਨਾਂ ਨੂੰ ਪੜਾ ਰਹੇ ਹੁਣ ਉਹਨਾਂ ਕਹਿਣ ਤੋਂ ਰਿਹਾ ਕਿ ਇੱਥੇ ਆਇਓ ਇੱਥੇ ਆ ਕੇ ਸਾਡੇ ਨਾਲ ਸ਼ੌਕ ਕਰੋ ਜਾਂ ਐਵੇਂ ਉਹ ਬੰਦੇ ਜਿੰਦੇ ਬਹੁਤ ਉੱਡਦੇ ਇੱਥੇ ਆ ਕੇ ਸੈਂਚਰੀਆਂ ਮਾਰੋ ਚਾਹੇ ਇੱਥੇ ਵੀ ਅੱਛੇ ਉਡਾ ਸਕਦੇ ਲੇਕਿਨ ਇੱਥੇ ਬੜਾ ਕਮਕ ਹੈ ਕਿ ਮੈਂ ਦੌੜਨਾ ਵਾਂ ਇੱਥੇ ਨਾ ਜਿੱਥੇ ਲੂਦਗੀ ਘੱਟਾ ਮੇਰਾ ਸਾਹ ਸਬੰਦ ਹੋਏਗਾ ਤੇ ਮੈਂ ਉੱਥੇ ਇੰਨਾ ਮੇਰਾ ਸਟੈਂਡ ਇੱਥੋਂ 15 ਕਿਲੋਮੀਟਰ ਤੁਸੀਂ ਅੱਗੇ ਚਲੇ ਜਾਓ ਇੱਥੇ ਆਸਮਾਨ ਤਾਂ ਮੈਂ ਉਦੋਂ ਵੀ ਕਿਹਾ ਆਸਮਾਨ ਇਸ ਤਰ੍ਹਾਂ ਗਰਦੋ ਗਬਾਰ ਉੱਤੇ ਹੁੰਦਾ ਰਾਤ ਦਿਨ ਨੂੰ ਵੀ ਨਜ਼ਰ ਨਹੀਂ ਆਉਂਦੇ ਤਾਰੇ ਰਾਤ ਨੂੰ ਇੱਥੋਂ ਸਰਗਪੁਰ ਚਲੇ ਜਾਓ ਥੋੜ੍ਹਾ ਹੀ ਫਾਸਲਾ ਇੰਨਾ ਵੀ ਨਹੀਂ 20 ਕਿਲੋਮੀਟਰ ਚਲੇ ਜਾਓ ਇਹ ਚਮਕਣ ਦੇ ਤਾਰੇ ਸਰਗਪੁਰ ਸ਼ੇਖਪੁਰੇ ਇੱਧਰ ਸਰਗਪੁਰ ਅੱਗੇ ਕ੍ਰਾਸ ਕਰੋ ਚਮਕਦਾ ਤਾਰੇ ਚਮਕਦੇ ਨੇ ਆਸਮਾਨ ਚਮਕਦਾ ਤੇ ਕੀ ਵਜੂਆਤ ਨੇ ਦੱਸੋ ਨਾ ਉੱਤੇ ਦਮ ਘੁੱਟਦਾ ਜਦੋਂ ਕਬੂਤਰ ਉੱਡਦਾ ਹਾਂਜੀ ਮੁਆਜ਼ਨਾ ਕਰਕੇ ਦੇਖੋ ਨਾ ਤੁਸੀਂ ਹਰ ਬਾਹਰ ਦੇ ਸ਼ਹਿਰਾਂ ਚ ਕੱਪੜ ਆਉਂਦੇ ਹੋ ਸਾਰਾ ਬਾਹਰ ਦੇ ਸ਼ਹਿਰਾਂ ਚ ਅਗਰ ਟੈਂਪਰੇਚਰ 45 ਹੈ ਨਾ ਉਹ ਕਹਿੰਦੇ ਜੀ ਕਿ 40 ਅਸੀਂ ਕਹਿੰਦੇ ਲੋਜ ਨੀ ਪਿਆ ਉਹ ਕਹਿੰਦੇ ਇੱਥੇ ਪਿਆ ਪਿਆ ਹੋਏਗਾ ਅਸੀਂ ਇਹ ਨੀ ਕਹਿੰਦੇ ਲੇਕਿਨ ਬਾਹਰ ਦੇ ਸ਼ਹਿਰਾਂ ਚ ਅਗਰ 45-46 ਤੱਕ ਜਾਂਦਾ ਤੇ ਉਹਦੇ ਵਿੱਚ ਤੁਸੀਂ ਇਹ ਮੈਨੂੰ ਦੱਸੋ ਨਮੀ ਦੀ ਮਕਦਾਰ ਕਿੰਨੀ ਹੈ ਨਮੀ ਦੀ ਕਿੰਨੀ ਤੇ ਕਦੀ ਵੀ ਸਾਡੇ ਇੱਥੇ ਸਵੇਰੇ ਅਗਰ 40 ਟੈਂਪਰੇਚਰ ਪਿਆ ਨਾ ਤੇ ਸ਼ਾਮ ਨੂੰ ਬਾਰਿਸ਼ ਹੋਈ ਤੇ ਲੋਕੀ ਕਹਿੰਦੇ 36 ਹੋ ਗਿਆ ਤੇ ਨਮੀ ਉੱਥੇ ਖਲੋਤੀ ਹੈ 15-16 ਤੇ ਤੇ ਜੇ 40-45 ਪੈਂਦੇ ਆ ਤੇ ਨਮੀ ਆ ਗਈ ਹੈ 12-13 ਤੇ ਸਵੇਰੇ ਭਾਵੇਂ ਬਾਰਿਸ਼ ਪੈ ਗਈ ਬਲਕਿ ਨਾਲ ਓਲੇ ਪੈ ਗਏ ਨੇ ਤੇ ਨਮੀ ਚੈੱਕ ਕਰ ਲਓ ਮੈਕਸੀਮਮ ਹੀ ਜਾਏਗੀ ਨਾ ਤੇ 15 ਤੱਕ ਚਲੀ ਜਾਏਗੀ ਉੱਥੇ ਕਦੀ ਵੀ 30 ਤੋਂ ਨਹੀਂ ਟੁੱਟੀ ਜਿਹੜੇ ਮਰਜ਼ੀ ਸ਼ਹਿਰ 'ਚ ਚਲੇ ਜਾਓ ਅੱਛਾ ਦੇਖੋ ਮੈਂ ਹੋ ਸਕਦਾ ਗਲਤ ਕਹਿੰਦਾ ਤੁਸੀਂ ਮੁਆਜ਼ਨਾ ਕਰਕੇ ਦੇਖੋ ਤੁਸੀਂ ਉਹ ਬਾਹਰ ਦੇ ਸ਼ਹਿਰਾਂ ਦੀ ਨਮੀ ਦਾ ਮੁਆਜ਼ਨਾ ਕਰਕੇ ਦੇਖ ਲਓ ਸਰ ਇਹ ਲੋਕਾਂ ਦੇ ਸਵਾਲ ਨੇ ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਤੁਸੀਂ ਦੇਖੋ ਇਹ ਦੇਖੋ ਮੇਰੀ ਗੱਲ ਸੁਣੋ ਇਹ ਵੀ ਮੈਦਾਨ ਦਾ ਖਿਡਾਰੀ ਇਹ ਵੀ ਮੈਦਾਨ ਦਾ ਖਿਡਾਰੀ ਸੀਨੀਅਰ ਨਾ ਹਾਂ ਇੱਕ ਚੀਜ਼ ਹੋਰ ਵੀ ਹੈਗੀ ਸ਼ਾਹ ਜੀ ਜਿਵੇਂ ਪੰਜਾਬ ਦੇ ਵਿੱਚ ਕੰਪੀਟੀਸ਼ਨ ਹੈ ਲਾਹੌਰ 'ਚ ਨਹੀਂ ਹੈ ਠੀਕ ਹੈ ਸਾਨੂੰ ਲਾਹੌਰੀਆਂ ਨੂੰ ਪਤਾ ਕਿ ਯਾਰ ਅਸੀਂ 70 ਘੰਟੇ ਬਣਾਉਣ ਨਾਲ ਲਾਹੌਰ ਚੈਂਪੀਅਨ ਹੋ ਜਾਣਾ ਅਸੀਂ ਕਦੀ 75 ਵਾਲੇ ਪਾਸੇ ਜਾਣਾ ਹੀ ਨਹੀਂ ਅਸੀਂ ਉਨੀ ਮਿਹਨਤ ਹੀ ਨਹੀਂ ਕਰਨੀ ਉੱਥੇ ਸੈਂਚਰੀ ਪਲੱਸ ਘੰਟੇ ਮਾਰਨ ਵਾਸਤੇ ਕਿਉਂ ਅਸੀਂ ਕਿਉਂ ਕਹਿੰਦੇ ਯਾਰ ਅੱਛੇ ਪਲੇਅਰ ਦਾ ਖੇਲੋਗੇ ਤੁਸੀਂ ਅੱਛੇ ਬਣੋਗੇ ਇੱਕ ਬੰਦਾ ਦੇ ਕਬੂਤਰ 7ਵੀਂ ਤੱਕ ਬਹਿੰਦੇ ਨੇ ਉਹਦੇ ਨਾਲ ਤੁਸੀਂ ਡਰਦੇ ਬਾਜ਼ੀ ਨਹੀਂ ਲਾਓਗੇ ਤੁਹਾਡੇ ਸਾਰੀ ਜ਼ਿੰਦਗੀ 2 ਤੋਂ ਟੱਪਣੇ ਹੀ ਨਹੀਂ ਤੁਸੀਂ 7ਵੀਂ ਵਾਲੇ ਨਾਲ ਬਾਜ਼ੀ ਲਾਓਗੇ ਤੁਸੀਂ 7 ਤੱਕ ਕਬੂਤਰ ਲਾਈਓਗੇ ਮਿਹਨਤ ਕਰਕੇ ਇੱਥੇ ਕੰਪੀਟੀਸ਼ਨ ਨਹੀਂ ਹੈਗਾ ਪੰਜਾਬ ਵਿੱਚ ਕੰਪੀਟੀਸ਼ਨ ਵੀ ਬੜਾ ਹੈ ਮੈਂ ਹੁਣ ਇਹੀ ਸਵਾਲ ਕਰਨ ਲੱਗਾ ਸੀਗਾ ਉਹ ਮਲਿਕ ਨੇ ਕਰ ਦਿੱਤਾ ਮਲਿਕ ਦੇ ਕਿਉਂ ਉੱਡਦੇ ਨੇ ਬਾਹਰ ਜਾਂਦੇ ਨੇ ਤੇ ਛਾਵਾਂ ਕਰ ਦਿੰਦੇ ਸ਼ਾਹੀ ਮੌਸਮ ਦਾ ਹੀ ਫਰਕ ਹੈ
ਲੰਮੀ ਦਾ ਫਰਕ ਹੈ ਜੀ ਦੇਖੋ ਨਾ ਸਾਜੀ ਮੁਆਜ਼ਰਾ ਤੁਸੀਂ ਆਪੇ ਮੁਆਜ਼ਰਾ ਕਰ ਲਓ ਨਾ ਮਾਫ ਕਰ ਦੇ ਬੇਸ਼ੱਕ ਨਹੀਂ ਬੇਸ਼ੱਕ ਤੁਸੀਂ ਐਸੇ ਗੱਲ ਦੇ ਪਾਸੇ ਆਜੋ ਇੱਥੇ ਇੱਕ ਬਾਰ ਉਸਤਾਦ ਨੇ ਭਾਈ ਜੀ ਗੱਲ ਨਹੀਂ ਨਹੀਂ ਲਾਹੌਰ ਦੇ ਕੋ ਮੰਨੇ ਨਾ ਮੰਨੇ ਕੰਪੀਟੀਸ਼ਨ ਨਹੀਂ ਹੈ ਸਾਰਿਆਂ ਨੂੰ ਪਤਾ ਹਰ ਸਾਲ 250 घंटे वाला जी पता नहीं मैं चेक करवा लेता हूँ मैं लाइव चल रहा है मैं आपको खुद कॉल कर दूंगा जरा शराबी अखा लग रहा हाँ जी ठीक ने उस्ताद जी मैं थोड़े तो गल पुछ रही मैदान का आ गया क्योंकि तजर्बे थोड़ा तजर्बा है सीनियर उस्ताद थोड़ा शुमार होता है असूली तौर से लाहौर की प्रवाह भी बदनिया चाहिए सी अगे जानिया चाहिए सी जिस तरह पंजाब किसी तो कितों निकल गया लाहौर भी पंजाब च है लाहौर कैपिटल है पंजाब का दारुल खिलाफा है ਅਸੀਂ ਮੋਦੀ ਸਰਕਾਰ ਲੈਣੀ ਗੱਲ ਦੇਖੋ ਅਸੀਂ ਉਸੇ ਗੱਲ ਦੇ ਵਾਲੇ ਪਾਸੇ ਦੁਬਾਰਾ ਆਏ ਨੇ ਨਵੀਆਂ
लेकिन अगर अपनी छत की गल करने ना इथों की तो इथों का रिजल्ट तुहाडे सामने असीं ते 19 घंटे बनांदे जिन्ने घंटे बना देने 86 घंटे बना देने कदी 7:30 बजे टाइम ते 86 घंटे यार बनाए ने बंदे तुसी टाइम ते वधांदे नहीं जे उन्हां नूं 8:30 दा टाइम दित्ता है ਸਾਨੂੰ 7:30 ਦਾ ਦਿੱਤਾ ਹੈ 7:30 ਚ ਕਿਵੇਂ ਕਬੂਤਰ 90 ਘੰਟੇ ਮਾਰਨਗੇ ਯਾਰ ਸਹੀ ਬਾਤ ਬਾਹਰ ਗਿਆ ਉਸਤਾਦ ਬਸ਼ਰ ਦੀ ਗੱਲ ਐ ਉਸਤਾਦ ਬਸ਼ਰ ਦੀ ਗੱਲ ਆ ਗਈ ਕਿ ਅਸੀਂ ਅਸੂ ਦੇ ਵਿੱਚ ਘੰਟੇ ਬਣਾਏ ਨੇ ਟਾਈਮਿੰਗ ਦੇ ਅੰਦਰ ਰਹਿੰਦੇ ਆ ਉਹਨਾਂ ਨੂੰ 19 ਘੰਟੇ ਬਾਹਰ ਬਣਾਏ ਉਹਨੇ ਬਾਹਰ ਬਣਾਏ ਨੇ ਯਾਰ ਅਸੀਂ ਟਾਈਮਿੰਗ ਦੇ ਅੰਦਰ ਰਹਿੰਦੇ ਆ ਮੈਂ ਤੁਹਾਨੂੰ ਉਸਤਾਦ ਜੀ ਦੱਸਣਾ ਲਾਹੌਰ ਦੇ ਵਿੱਚ ਮੇਰੇ ਘੰਟੇ ਬਣੇ ਨੇ 55 ਠੀਕ ਹੈ ਪੰਜਾਬ ਦੇ ਵਿੱਚ ਮੈਂ ਕੱਪ ਵਾਂਡੇ ਉੱਡਿਆ ਉੱਥੇ ਮੇਰੇ ਘੰਟੇ ਬਣੇ ਨੇ 87 ਹੈ ਮੈਂ ਲਾਹੌਰ 'ਚ ਕਿਸੇ ਨੰਬਰ 'ਚ ਵੀ ਨਹੀਂ ਪੰਜਾਬ 'ਚ ਮੈਂ ਪਹਿਲੇ ਨੰਬਰ ਤੇ ਆ कबूतर डा सकते यार एवं टाइम ही नहीं है दो टाइम 500 छत लाहौर चो निकल आवे करो ना टाइम 8:30 बजे का करो एवं ना लाहौर रेंज लाहौर लाहौर आले टुंडे ने है टाइम ही नहीं है कबूतर भी ओवर टाइम होंदे रहे फिर ओवर टाइम क्यों फिर किसे ना कबूतर ही साडे ओवर टाइम बैंदे पए ने ओह किसे काम ही नहीं आंदे यार लाहौर वाले को जवाब है के साडे कोल आ जाओ इधर आके छत बना लो इधर दो साल ना लाहौर का 8:30 का टाइम कर लो ਲੋਰੀਆਂ ਦੇ ਟਾਈਮ ਪਰਚੇ ਵੇਖ ਲਿਆ ਅੱਛਾ ਐਵੇਂ ਨਾ ਦੇਖ ਲਓ ਫੇਰ ਨਾ ਮੈਂ ਕਿੰਨਾ ਕਰ ਨਾ ਪਰਚੇ ਆਇਆ ਉੱਥੇ ਤੇ ਗੱਲ ਕਰੀ ਯਾਰ ਹਾਂ ਚਲੋ ਬਸ ਫਿਰ ਤਿਆਰੀ ਰੱਖੋ ਬੰਦੇ ਨੇ ਤਿਆਰ ਵੀ ਕਬੂਤਰ ਉਸ ਲੈਵਲ ਦਾ ਕਰਨਾ ਹੁੰਦਾ ਸਾਡਾ ਟਾਈਮ ਤੇ 7:30 ਦੇ ਅੰਦਰ ਬਹਿ ਜਾਂਦੇ ਓਵਰ ਟਾਈਮ ਕਬੂਤਰ ਪਰਚੇ ਦੀ ਨਹੀਂ ਆਉਂਦੇ ਪਰਚੇ ਤੇ ਨਹੀਂ ਆਉਂਦੇ ਯਾਰ ਮੈਂ ਉਹ ਮੰਨਾ ਜੋ ਕੋਈ ਇੱਥੇ ਮੌਸਮ ਇੱਥੇ ਆ ਕੇ ਕੋਈ ਉਡਾਏਗਾ ਕਬੂਤਰ ਐਵੇਂ ਗੱਲਾਂ ਹੀ ਨਹੀਂ ਕਈ ਉਸਤਾਦ ਹੈਗੇ ਨਸ ਗਏ ਇੱਥੋਂ ਆ ਕੇ ਡਾ ਕੇ ਮੈਂ ਨਾ ਹੀ ਲੈਣਾ ਚਾਹਦਾ ਨੇ ਤੁਹਾਡੀ ਮਿਹਰਬਾਨੀ ਹੈ ਨਾ ਨਾ ਲਾਓ ਕਿਸੇ ਦਾ ਪਰ ਇਹ ਚੀਜ਼ ਤਾਂ ਕਹੋ ਨਾ ਮੰਨਾ ਜਾਂ ਕੋਈ ਲਾਹੌਰ ਆ ਕੇ ਡਾਇਆ ਕਬੂਤਰ ਤੇ ਉੱਡਣ ਇੱਥੇ ਤੇ ਅਸੀਂ ਫਿਰ ਉਹਨੂੰ ਜਾ ਕੇ ਮਾਲਾ ਵੀ ਪਾਵਾਂਗੇ ਮਠਾਈ ਵੀ ਦੇਵਾਂਗੇ ਕੋਈ ਇੱਥੇ ਸੈਂਚਰੀਆਂ ਵਜੀਆਂ ਅੱਛਾ ਬੜਾ ਯਾਰ ਸਿਆਹੀ ਫਰਕ ਮੈਂ ਨਹੀਂ ਮੰਨਦਾ ਇੱਥੇ ਬਹੁਤ ਫਰਕ ਹੈ ਮੌਸਮ ਦਾ ਨਮੀ ਦਾ ਬੜਾ ਫਰਕ ਹੈ ਐਵੇਂ ਡਰ ਤੇ ਤੁਸੀਂ ਲੋਕਾਂ ਨੂੰ ਪਾਇਆ ਵੀ ਉਹ ਟਾਈਮ ਹੋ ਗਿਆ ਪਰਚੇ ਤੇ ਕਬੂਤਰ ਨਹੀਂ ਆਣਾ ਠੀਕ ਹੈ ਕਿ ਲਾਹੌਰ ਦਾ ਖੁੱਲਾ ਟਾਈਮ ਰੱਖੋ ਡਰਦੇ ਆ ਤੁਸੀਂ ਸੇਮ ਨਹੀਂ ਕੀਤੀਆਂ ਲਾਹੌਰ ਦੇ ਵਿੱਚ ਤੁਸੀਂ ਚਾਰ ਪਾਰਟੀਆਂ ਕੀਤੀਆਂ ਨੇ ना बंदा कट्ठा चार ही थोड़ी है बहुती है ना बंदा कट्ठा उड़े ना कंपटीशन हो गए ना बंदा ना शोर आवे असि कदों कहंदे कट्ठे ना उड़ो सारा लाहौर 18 चैंपियन हो गए एक कप दा कोई चैंपियन एक कप दा कोई चैंपियन वे लाहौर दे चार चैंपियन होंदे ने एडा कोई शहर है सारा लाहौर कट्ठा करो लाहौर छोटा शहर नहीं है छोटा ही है यार एना कोई शहर है ਉੱਥੇ ਜੋ 15 ਮਿੰਟਾਂ ਲਾਉਂਦਾ ਨਾ ਲੈਣਾ ਤੂੰ ਇੱਕ ਬਾਦੀ ਨਾ ਨਹੀਂ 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 ਦੇਖੋ ਮੇਰੀ ਗੱਲ ਸੁਣ ਬਾਦੀ ਲਿਆ ਦੇਣਾ ਛੋਟੇ ਹੀ ਲਾਹੌਰ ਨੂੰ ਯੂਨੀਵਰਸਿਟੀ ਕਿਹਾ ਜਾਂਦਾ ਹੈ ਸ਼ਾਜੀ ਉਹ ਤੁਹਾਡੀ ਗੱਲ ਠੀਕ ਹੈ ਮਗਰ ਪਰ ਯੂਨੀਵਰਸਿਟੀ ਆਪਣਾ ਮੇਰੀ ਗੱਲ ਸੁਣੋ ਮੇਰੀ ਗੱਲ ਨਾਲ ਮੇਰੀ ਸੁਣ ਲਓ ਮੇਰੀ ਸੁਣ ਲਓ ਯਾਰ ਦੇ ਵਿੱਚ ਛੱਤਾਂ ਕਿੰਨੀਆਂ ਉੱਡਦੀਆਂ ਲਾਹੌਰ ਉਹ ਭਾਈ ਜਾਨ ਮੇਰੀ ਗੱਲ ਸੁਣੋ ਲਾਹੌਰ ਯੂਨੀਵਰਸਿਟੀ ਹੈ ਅੱਛਾ ਯਾਰ ਮੈਂ ਮਿੰਟ ਯਾਰ ਇੱਧਰ ਇਹ ਲਾਹੌਰ ਯੂਨੀਵਰਸਿਟੀ ਹੈ ਹਾਂਜੀ ਇਸ ਯੂਨੀਵਰਸਿਟੀ ਦੇ ਪ੍ਰੋਫੈਸਰ ਕੌਣ ਨੇ ਤੁਸੀਂ ਜਿੰਨਾ ਟਾਈਮ ਪਾਬੰਦ ਕੀਤੇ ਨੇ ਤੁਸੀਂ ਇਹ ਇਹ ਕਾਨੂੰਨ ਇੱਥੇ ਲਾਗੂ ਹੋਣਾ ਯਾਰ ਸਾਹਿਬ ਦਾ 8 ਵਜੇ ਹੈ ਯਾਰ ਵਸਾਲ 8 ਵਜੇ ਹੈ ਨਾ ਹਾਂ ਠੀਕ ਹੈ ਪਹਿਲਾਂ ਤਾਂ ਪ੍ਰੋਫੈਸਰ ਜੇੜ ਦਾ ਵੀ 8 ਵਜੇ ਹੈ ਪ੍ਰੋਫੈਸਰ ਹੋ ਗਏ ਨੇ ਬੁੱਢੇ ਠੀਕ ਹੈ ਨਵੇਂ ਬੰਦੇ ਲਿਆਓ ਕਿ ਹੈ ਉਹ ਲਾਹੌਰ ਦੇ ਫੈਸਲੇ ਕਰਨ ਪੁਰਾਣੇ ਸਾਰੇ ਸਾਈਡ ਤੇ ਹਟ ਜਾਓ ਤਾਂ ਲਾਹੌਰ ਦਾ ਤੁਸੀਂ ਰਿਜ਼ਲਟ ਵੇਖ ਲਿਆ ਜੇ ਰਿਜ਼ਲਟ ਦਾ ਪਤਾ ਨਵੇਂ ਆਏ ਹੋ ਗਏ ਲਿਆ ਕੇ ਪੁਰਾਣੇ ਦੀ ਚੌਧਰ ਮੁੱਕ ਜਾਈ ਯਾਰ ਚੌਧਰ ਹੀ ਹੈ ਨਾ ਚੌਧਰ ਪੁਰਾਣੇ ਦੀ ਚੌਧਰ ਮੁੱਕ ਜਾਣੀ ਹੈ ਨਾ ਚੌਧਰ ਨੇ ਸ਼ੌਕ ਖਰਾਬ ਕੀਤਾ ਤਾਂ ਚੌਧਰ ਹੀ ਸਾਨੂੰ ਪੁੱਛਣ ਲੱਗ ਜਾਂਦੀ ਤੁਹਾਡਾ ਰਿਜ਼ਲਟ ਕਿਉਂ ਨਹੀਂ ਆਉਂਦਾ ਤੇ ਰਿਜ਼ਲਟ ਹੋ ਲੰਗੜੇ ਉੱਡਦੇ ਮੈਂ ਕਬੂਤਰ ਰਾਸਾ ਨਹੀਂ ਪੈਂਦੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਇਹ ਜੋ ਮਨਾਇਆ ਹੋਵੇ ਤੇ ਬਾਹਰ ਦਾ ਪਤਾ ਲੱਗ ਜਾਵੇ ਤੇ ਉਹ ਚੌਧਰੀ ਨੇ ਇੱਥੇ ਉਹ ਵੀ ਚੌਧਰੀ ਨੇ ਜਿਨ੍ਹਾਂ ਨੇ ਅਲਹਮਦੁਲਿਲਾ ਇਹ ਕਿਤੇ ਹੂਣ ਭਾਵੇਂ ਕਬੂਤਰ ਲੱਗਦੇ ਵਰਨਾ ਇੱਥੇ ਉਹ ਚੌਧਰੀ ਜਿਨ੍ਹਾਂ ਦੇ ਘਰ ਕਬੂਤਰ ਵੀ ਨਹੀਂ ਹੈਗੇ ਹਾਂ
ਉਹ ਕਹਿੰਦੇ ਜੀ ਛੱਡ ਦਿਓ ਵੱਡਾ ਚੌਰੀ ਕੋਈ ਨਹੀਂ ਹੈਗਾ ਮਾਰਨ ਦੇ ਨੇ ਉਹ ਆ ਗਿਆ ਹੁਣ ਅਲਹਮਦੁਲਿਲਾ ਅਸੀਂ ਤੇ ਪੂਰਾ ਡੋਲਾ ਸ਼ਕੀਰ ਦੇ ਹੋਈਏ ਕੋਈ ਕਬੂਤਰ ਵਿੱਚ ਸਿੱਕੀਏ ਜਦੋਂ ਮੈਂ ਤੁਹਾਡਾ ਵਾ ਮੈਂ ਆਉਣ ਦਾ ਰਿਕਾਰਡ ਆਣਾ ਪਿਆ ਮੈਂ ਸ਼ਕੀਰ ਤੇ ਬਹਿ ਜਾਗਾ ਲਾਹੌਰ ਚ ਮੈਂ ਸੈਂਚਰੀਆਂ ਮਾਰਾਂ ਲਾ ਜੀ ਉੱਠ ਤੇ ਮੈਨੂੰ ਕਿਸੇ ਨੂੰ ਬੁਲਾਣਾ ਪੈਣਾ ਜਾ ਕੇ ਪੈਰ ਪੂਰ ਫੜ ਕੇ ਬੁਲਾਓ ਬੁਲਾਓ ਮੈਂ ਤੁਹਾਨੂੰ ਇਸ ਤਰ੍ਹਾਂ ਚੈਲੰਜ ਕਰਦੇ ਬਥੇਰਾ ਲੋਕਾਂ ਨੂੰ ਲਾਹੌਰ ਚ ਟਾਈਮ ਗੁਜ਼ਰ ਗਿਆ ਚਲੋ ਇਸੇ ਬਹਾਨੇ ਆ ਜਾਣਾ ਮੈਨੂੰ ਦੱਸੋ ਕਿ ਇਹਨਾਂ ਪੰਜਾਬ ਦੇ ਬੜੇ ਬੜੇ ਵੱਡੇ ਨਾਮੀ ਕਿਉਂ ਸਤਾਨ ਨੇ ਅੱਲਾ ਪਾਕ ਇੱਜ਼ਤ ਦਿੱਤੀ ਉਹਨਾਂ ਕਿਹੜੇ ਉਹਨਾਂ ਦੇ ਸ਼ਕੀਰ ਨੇ ਅੰਡੇ ਖਾ ਦੱਸੋ ਹੈਗੇ ਬੈਠੇ ਨੇ ਲਾਹੌਰ ਦਾ ਹੀ ਕਲਚਰ ਹੀ ਲੈਦਾ ਕਲਚਰ ਮੈਂ ਵੈਸੇ ਕਿਹਾ ਹੁੰਦਾ ਨਾ ਲਾਹੌਰੀ ਹੁੰਦੇ ਹੀ ਨਹੀਂ ਜਦ ਕਿਸੇ ਲਾਹੌਰੀਆਂ ਬਾਹਰ ਹੀ ਬੈਂਦੇ ਲੋਕ ਸ਼ਕੀਰ ਦੇ ਲਾਹੌਰੀਆਂ ਬਾਹਰ ਹੀ ਬੈਠੇ ਬੈਠੇ ਨੇ ਇੱਥੇ ਬਹਿ ਕੇ ਦਾਹ ਕੇ ਦਹਾਂ ਤੇ ਮੈਂ ਉਦੋਂ ਮੰਨਾ ਵੀ ਬਾਕੀ ਸੈਂਚਰੀਆਂ ਮਾਰੀਆਂ ਨੇ ਠੀਕ ਅੱਲਾ ਪਾਕ ਇੱਜ਼ਤ ਦਿੱਤੀ ਉੱਥੇ ਡਾਹ ਦੇ ਪੈ ਹਰ ਇਲਾਕੇ ਆਪਣਾ ਆਪਣਾ ਸ਼ੌਕ ਉੱਥੇ ਵੈਦਰ ਮੈਂ ਲਾਹੌਰ ਦੇ ਵੈਦਰ ਤੋਂ ਸਖ਼ਤ ਵੈਦਰ ਸਮਝਦੇ ਨਹੀਂ ਕਿਧਰੇ ਹੁਣ ਦੁਬਈ ਵਿੱਚ ਇੰਨੀ ਗਰਮੀ ਪੈਂਦੀ ਕਹਿਰ ਪੈਂਦਾ ਕੁੰਜਾ ਪੁੰਜਾ ਜਾਂ ਥੱਲੇ ਕਬੂਤਰਾਂ ਦੀ ਆਤਮਾ ਰੁਲ ਜਾਂਦੀ ਤੇ ਬੰਦ ਜਾਂਦਾ ਸਾਸਤ ਵਿੱਚ ਪੈਂਦਾ ਕੀ ਵਜ੍ਹਾ ਉਹਦੀ ਚਲੋ ਇਹ ਵਜ੍ਹਾ ਹੀ ਦੱਸਿਓ ਨਮੀ ਹੈ ਨਾ ਉੱਥੇ ਬਹੁਤ ਜ਼ਿਆਦਾ ਯਾਰ ਉੱਥੇ ਜੇ ਉੱਥੇ ਦੁਬਈ 'ਚ 51 ਟੈਂਪਰੇਚਰ ਹੈ ਤੇ 75 ਨਮੀ ਵੀ ਹੈ ਨਮੀ ਬੜੀ ਹੈ ਨਮੀ ਵੀ ਪੈਣਾ ਕਬੂਤਰ ਲੰਮਾ ਉੱਡ ਜਾਂਦਾ ਤੇ ਮਰਨਾ ਜੇ ਭੁੱਜ ਗਿਆ ਕਬੂਤਰ ਅੱਛਾ ਲਾਹੌਰ 'ਚ ਨਮੀ ਦਾ ਤਨਾਸਬ ਘੱਟ ਹੁੰਦਾ ਹੈ ਅਏ ਲਾਹੌਰ ਤੇ 7 ਤੇ ਆ ਜਾਂਦੀ ਏ ਇੱਧਰ ਡਰਾਇਆ ਮੌਸਮ ਵਿੱਚ ਕਬੂਤਰ ਨੂੰ ਮਾਰਦਾ ਹਾਂ ਭਾਈ ਜਾਨ ਇੱਥੇ 7-8 ਤੇ ਨਮੀ ਆਈ ਵੇਖੀਏ ਜੋ ਡਰਾਇਆ ਹੋਣਾ ਸਾਹ ਨਹੀਂ ਆਣਾ ਬੰਦੇ ਜੋ ਸਾਹ ਨਹੀਂ ਨਿਕਲਣਾ ਕਬੂਤਰ ਜਾਨ ਚੜਾਉਂਦਾ ਹੈ ਦੇਖੋ ਹਰ ਬੰਦੇ ਨੇ ਹਰ ਤਰ੍ਹਾਂ ਦੀ ਵੀਡੀਓ ਬਣਾਈ ਹਰ ਤਰ੍ਹਾਂ ਦੀ ਇਹਦਾ ਉਮਰ ਤੋਂ ਹਰ ਕੋਲ ਮੈਂ ਤਾਂ ਵੇਖੀ ਦੱਸਣਾ ਤੁਸੀਂ ਮੁਆਜ਼ਨਾ ਕਰਨਾ ਹੁਣ ਅੱਛਾ ਦੱਸੋ ਦੱਸੋ ਉਮਰ ਭਾਈ ਤੈਨੂੰ ਕਰਨਾ ਜਰਾ ਹਾਂ ਹਰ ਬੰਦੇ ਨੇ ਹਰ ਤਰ੍ਹਾਂ ਦੀ ਮੂਵੀ ਬਣਾਈ ਹੈ ਹਾਂ ਲਾਹੌਰ ਦੇ ਲੋਕੀ ਜਦੋਂ ਗਰਮੀ ਜ਼ਿਆਦਾ ਪੈਂਦੀ ਹੈ ਡਰਾਈ ਮੌਸਮ ਹੁੰਦਾ ਲਾਹੌਰ ਦੇ ਲੋਕੀ ਕਹਿੰਦੇ ਕਬੂਤਰ ਕੁੰਡੀਆਂ ਚ ਬਾਹਰ ਨਿਕਲਦੇ ਵੇ ਕਦੀ ਬਾਹਰ ਵੀ ਸੁਣਿਆ ਜੇ ਕਿ ਕਬੂਤਰ ਕੁੰਡੀਆਂ ਦੱਸੋ ਮੈਨੂੰ ਅੱਜ ਤੱਕ ਤੁਸੀਂ ਮੁਆਜ਼ਨਾ ਕਰਨਾ ਜੀ ਹੁਣ ਕਿ ਕੁੰਡੀਆਂ ਚ ਵੀ ਕਬੂਤਰ ਬੈਠੇ ਹੋਣਾ ਇਸ ਤਰ੍ਹਾਂ ਤੇ ਲਾਹੌਰ ਦੇ ਲੋਕਾਂ ਦੇ ਕਬੂਤਰ ਇਸ ਤਰ੍ਹਾਂ ਬਹਿੰਦੇ ਜੀ ਉਹ ਕਾਹਦੇ ਤੋਂ ਮੌਸਮ ਦੀ ਤੇ ਅਲੂਦਗੀ ਦੀ ਬਹਿ ਦੋ ਸਰ ਤੁਸੀਂ ਦੱਸੋ ਨਾ ਪਿੰਡੀ ਜੇਲਮ ਗੁਜਰਾਤ ਸਾਰੇ ਸਾਡੇ ਮੋਹਤਰਮ ਉਸਤਾਦ ਨੇ ਦੱਸੋ ਕਦੀ ਉਹਨਾਂ ਦੇ ਕਬੂਤਰ ਇਸ ਤਰ੍ਹਾਂ ਬੈਠੇ ਹੋਣ ਕੁੰਡੀਆਂ ਦੇ ਆਲੇ ਦੁਆਲੇ ਲੈਣਾ ਲਾ ਕੇ ਯਾਨੀ ਲੁੱਬੇ ਲਬਾਬ ਇੱਥੇ ਆਂਦਾ ਕਿ ਤੇ ਅਲੂਦਗੀ ਔਰ ਮੌਸਮ ਦਾ ਫਰਕ ਹੈ ਹਾਂਜੀ ਉਸੇ ਕਬੂਤਰ ਹੈ ਜਿਹਦੀ ਵਜ੍ਹਾ ਤੋਂ ਕਬੂਤਰ ਉਸ ਤਰ੍ਹਾਂ ਪਰਫਾਰਮ ਨਹੀਂ ਕਰ ਪਾਉਂਦਾ ਇਹੀ ਕਬੂਤਰ ਜਦ ਬਾਹਰ ਜਾਂਦਾ ਹੈ ਤੇ ਉਹ ਬਿਹਤਰੀਨ ਕਿਸਮ ਦਾ ਸਾਡੇ ਨੂੰ ਦੱਸਦੇ ਵੇ ਇਹਦੇ ਕਬੂਤਰ ਜਾ ਕੇ ਬਾਹਰ ਸ਼ਾਮਾਂ ਪਾ ਰਹੇ ਹੁੰਦੇ ਨੇ ਉਹ ਕਿਉਂ ਉਹ ਇੱਥੋਂ ਦੇ ਮੌਸਮ ਵੇਖ ਕੇ ਗਏ ਹੁੰਦੇ ਨੇ ਇਹ ਮੁੰਡਾ ਮੈਂ ਸ਼ਿਰ ਤੋਂ ਨੇ ਕਬੂਤਰ ਦਿੱਤੇ ਹਨ ਇੱਥੇ 12 ਵਜੇ ਤੱਕ ਬੈਂਦੇ ਹਨ ਪੜਦੇ ਉੱਥੇ ਇੱਥੇ ਫੋਨ ਕਰੀਏ ਸਾਡੇ ਬਹਿ ਗਏ ਹੁੰਦੇ ਉਹਦੇ ਰਾਤ ਸ਼ਾਮ ਸ਼ਾਮ ਤੱਕ ਨਿਕਲਦੇ ਆ ਕਬੂਤਰ ਗੁਜਰਾਤ ਤੋਂ ਆਪਾਂ ਪੈਲੀਆਂ ਕਬੂਤਰ ਰੱਖੇ ਨੇ ਉਹਨਾਂ ਇਹਨਾਂ ਨੂੰ ਮਿਕਸ ਕਰੀਏ ਰਾਤਾਂ ਪਾ ਦਿੰਦੇ ਨੇ ਦੋਵੇਂ ਆਪਸ ਵਿੱਚ ਲਾਓ ਤੇ ਮਾਸ਼ਾਅੱਲਾ ਤਗੜਾ ਰਿਜ਼ਲਟ ਦਿੰਦੇ ਨੇ ਤੇ ਡੱਬ ਵਾਲੇ ਤੁੰਜ ਵੀ ਅਸੀਂ ਜੈਨੂਇਨ ਪਿਓਰ ਵੀ ਡਾਏ ਨੇ ਵੀ ਅੱਲਾ ਰਹਿਮਤ ਨਾਲ ਹੁੰਦੇ ਨੇ ਔਰ ਟੈਲੀ ਜਿਹੜਾ ਜੈਨੂਇਨ ਉਹ ਵੀ ਬੜਾ ਉੱਡਦਾ ਜਿਹਨਾਂ ਕੋਲ 6 ਕਬੂਤਰ ਆਇਆ ਨੇ ਇਹ ਨੰਬਰਦਾਰ ਕੋਲ ਜਿਹੜਾ ਵੀ ਟੈਲੀ ਮੀ ਜਿਹੜਾ ਵੀ ਟੈਲੀ ਹਰ ਬੰਦੇ ਨੇ ਆਪਣੇ ਆਪਣੇ ਇਹਦੇ ਕੋਲੋਂ ਮੇਰੇ ਵਾਲਾ ਕਬੂਤਰ ਹੈਗਾ ਸਬਦ ਮੋਤੀ ਵਾਲਾ ਅਸਲ ਡੱਬ ਵਾਲਾ ਹੈ ਠੀਕ ਹੈ ਤੇ ਪਰਵਾਜ਼ਾਂ ਪੁੱਛ ਲਓ ਕਿੰਨੀ ਦਫਾ ਜੇਲ੍ਹ 'ਚ ਵੀ ਰਾਤ ਰਹੇ ਜਦੋਂ ਖੁੱਲ੍ਹਾ ਛੱਡਣਾ ਉਦੋਂ ਰਾਤ ਆ ਜਾਂਦਾ ਤੇ ਸ਼ਾਇਦ ਜਿਹੜੇ ਮੱਥੀ ਡਾਇਨ ਉਹ ਹੀ ਕਹਾਂਗਾ ਮੇਰੇ 6 ਕਬੂਤਰ ਨੇ ਪਿੱਛੇ ਪੜਦ ਜਦੋਂ ਦਿੰਦਾ ਹਾਂ ਮੈਂ 3 ਬਾਹਰ ਜਾਂ ਬੰਨ ਕੇ ਛੱਡਿਆ ਰਾਤ ਰਿਹਾ ਪਿੱਛੇ ਜੇਠ ਦੀ ਗੱਲ ਏ ਤੇ ਖੁੱਲ੍ਹਾ ਜਦੋਂ ਹੀ ਮੈਂ ਛੱਡਿਆ ਰਾਤ ਰਿਹਾ ਗਿਆ ਮੈਂ ਚਾਰ ਚੜ੍ਹ ਕੇ ਪੰਜ ਫੜਕ ਦਿੰਦਾ ਰਿਹਾ ਬਹਿੰਦਾ ਰਿਹਾ 1.5-2 ਵੀ ਜਿੱਦਾਂ ਖੁੱਲ੍ਹਾ ਛੱਡਿਆ 3 ਕਬੂਤਰ ਐਸੇ ਹਾਂ ਮੇਰੇ 3 ਰਾਤ ਰਹਿ ਜਾਂਦੇ ਯਾਰ ਮਾਸ਼ਾਅੱਲਾ ਬੜਾ ਤਗੜਾ ਕਬੂਤਰ ਹੈ ਬਹੁਤ ਅੱਛਾ ਕਬੂਤਰ ਬਹੁਤ ਅੱਛਾ ਖਾਸੀਅਤ ਅਗਰ ਕੋਈ ਪੁੱਛ ਲਏ ਤੇ ਜੇ ਕਿਸੇ ਕੋਈ ਆ ਤਾਂ ਦਿਖਾਓ ਫਿਰ ਖਾਸੀਅਤ ਕੀ ਖਾਸੀਅਤ ਦੇ ਖਾਸੀਅਤ ਉਹ ਹੀ ਨਾ ਜਿਹੜੇ ਡਾਂਦੇ ਨੇ ਉਹਨਾਂ ਨੂੰ ਹੀ ਪਤਾ ਤੈਨੂੰ ਇਹ ਵੇਖ ਰਹੇ ਨੇ ਹੁਣ ਉਹ ਹੀ ਦੱਸਣ ਦੇਣਾ ਸ਼ਾਹੀ ਹੁਣ ਤੁਸੀਂ ਤਾਂ ਐਨਕ ਲਾਈ ਮਾਸ਼ਾਅੱਲਾ ਤੇ ਦੇਵਾਨੰਦ ਬਣੇ ਤੁਸੀਂ ਤੇ ਮੇਰੇ ਪਿੱਛੇ ਬਹਿ ਗਏ ਹੋ ਕਿਉਂਕਿ ਮੈਂ 4 ਸੱਚੇ ਸਵਾਲ ਪੁੱਛ ਲਏ ਨੇ ਤੁਹਾਡੇ ਤੋਂ ਸੱਚ ਹੀ ਬੋਲ ਰਿਹਾ ਸੀ ਤੁਸੀਂ ਜਦੋਂ ਝੂਠ ਬੋਲਣ ਡਿਆ ਮੈਂ ਸੱਚੇ ਸਵਾਲ ਪੁੱਛ ਲੈ ਤੁਸੀਂ ਸਾਰੇ ਨਾ ਮਿਲ ਬੈਠ ਕੇ ਯਾਰ ਸ਼ੌਕ ਨੂੰ ਵਧਾਓ ਬੰਦ ਨਾ ਕਰੋ 70% ਤੋਂ ਜੀ ਨੁਕਰੇ ਲਾਤਾ ਜੇ ਸਾਹਿਬ ਮਲਕ ਮੁਸ਼ਰ ਸਾਹਿਬ ਇੱਕ ਬੰਦਾ ਕਮੈਂਟਸ ਕਰਦਾ ਮੈਂ ਵੀ ਤੁਹਾਡੇ ਵਾਲੇ ਵੀ ਤੇਤੇ ਲਾਉਂਦਾ ਕੁੰਡੇ ਦੇ ਬੜਾ ਜੀ
देखो मैं समझना फजूल बहस भी उत्थे सेंचुरी वजदी 11 कबूतर उत्थे 11 उड़दे ने साडे कोल 7 उड़दे ने। अच्छा वैसे मैं एक तजिया करवाना चाह रहा वैसे नॉलेज ਲਈ सवाल है मैं जिन्हें भी सवाल कर रहे हैं ਉਹਦਾ मकसद कोई नेगेटिव नहीं है नॉलेज मकसद है कि 7 एक जगह 7 कबूतर उड़ रहे ने ते एक जगह 11 उड़ रहे ने फर्ज माल जिस तरह लोग बाजी ला लेंदे ने कि तू 11 ही उड़ा मैं 7 नु डब डबल मोड लग गए पर आवाज च फर्क पैंदा है सर ਤੁਸੀਂ देखो ना अगर बाहर सेंचुरी वजदी भी है ਉਹ 11 ਨਾ ਵਜੇ ਦੂਜੇ ਲੈਵਲ ਸਪੋਰਟ ਕਰਦਾ ਇੱਕ ਮਿੰਟ ਸਪੋਰਟ ਹਾਂ ਇੱਕ ਪਾਸੇ 11 ਇੱਕ ਪਾਸੇ 7 ਜਦੋਂ ਮੈਂ ਜੋ ਕਹਿਣਾ ਵਾ ਕਿ ਭਾਈ ਜਾਨ ਮੈਂ ਪੰਜਾਬ ਉੱਡਦਾ ਮੈਨੂੰ 4 ਕਬੂਤਰ ਨੂੰ ਡਬਲ ਰੰਗ ਲਾਉਣ ਦਿਓ ਜਾਂ ਡਬਲ ਮੋਹਰ ਲਾਉਣ ਦਿਓ ਤੁਸੀਂ ਸਾਰੇ ਕਹਿੰਦੇ ਨੇ ਜੀ ਸਪੋਰਟ ਹੈ ਯਾਨੀ ਕਿ ਸਪੋਰਟ ਸਪੋਰਟ ਤਾਂ ਫਿਰ ਹੋਈ ਨਾ ਹੈ ਘੰਟੇ ਦਾ ਵੱਡੇ ਵੱਜ ਗਿਆ ਨਾ ਤੇ ਜੇ ਸਪੋਰਟ ਨਹੀਂ ਹੈਗੀ ਤੇ ਫਿਰ ਡਾਨ ਦਿਓ ਅੱਛਾ ਹੀ ਸਾਨੂੰ ਪੰਜਾਬ ਆਇਆ ਕੋਈ ਠੇਕਾ ਹੈ ਉਹ ਆਪਣੇ ਉੱਤੇ ਡਾਨ ਸਹੀ ਉਹ ਆਪਣੀ ਕਬੂਤਰਬਾਜ਼ੀ ਅੱਛੀ ਕਰਦੇ ਮੇਰੇ ਮੋਹਤਰ ਵੀ ਸਾਡੇ ਉਸਤਾਦ ਠੀਕ ਅੱਛੀ ਕਰਦੇ ਮੈਂ ਅੱਗੇ ਕਹਿ ਫਜ਼ੂਲ ਬਹਿਸ ਹੈ 11 7 ਦਾ ਤਾਂ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਇੱਕ ਚੀਜ਼ ਦੂਸਰੀ ਚੀਜ਼ ਇਹ ਜਿਹੜੇ ਸਵਾਲ ਕਰਨ ਤੋਂ ਪਹਿਲੋਂ ਨਾ ਪਹਿਲੋਂ ਤਾਂ ਪੰਜਾਬ ਦੇ ਤੇ ਲਾਹੌਰ ਦੇ ਕਾਨੂੰਨ ਇੱਕ ਕਰੋ ਟਾਈਮਿੰਗ ਇੱਕ ਕਰੋ ਤੇ ਮੌਸਮ ਇੱਕ ਕਰੋ ਨਹੀਂ ਲਾਹੌਰ ਆਪਣੀ ਟ੍ਰੈਡੀਸ਼ਨ ਕਿਸ ਤਰ੍ਹਾਂ ਛੱਡ ਸਕਦਾ ਚਾਹੇ ਮੌਸਮ ਇੱਕ ਕਰੋ ਨਾ ਟਾਈਮ ਤੇ ਵਧਾ ਸਕਦੇ ਹੋ ਕਿ ਨਹੀਂ ਵਧਾ ਸਕਦੇ ਵਧਾ ਦੇ ਦਿੱਤੇ 8 ਵਜੇ ਸੂਹੇ ਚੁੱਟ ਸਕਦੇ ਆ ਬਜੇੜ ਦਾ ਕਮੜਾ ਮਸਲਾ ਹੈ ਕਿੱਥੇ ਵਧਾ ਜੇੜ ਦਾ ਕੀ ਮਸਲਾ ਹੈ ਜੀ सात कबूतर करो ऑटोमेटिक नजर आएगा फर्क यार माशाल्लाह बड़ा पचानवे घंटे बने हुए नड़िनवे भी बने ने, मेरी छत ते बने ने और नहीं कुछ दिन बन जाता 12 ही कबूतर का कबूतर ये सबज मोती बाजी डान असि छे प्लेयर छे प्लेयर साडी ख्वाहिश है पूरी सीएम पार्टी नाल नहीं उठती है नहीं है दो चार छत्ता लगी बाजी। अच्छा जेड़े